ਅੱਜ ਦਾ ਅਸੀਂ ਜਦੋਂ ਦੌਰ ਦੇਖਦੇ ਹਾਂ ਆਪਣੇ ਬੱਚੇ ਤੇ ਆਪਣੇ ਜਾਣ ਪਛਾਣ ਆਪਣੀ ਰਿਸ਼ਤੇਦਾਰੀ ਦੇ ਆਲੇ ਦੁਆਲੇ ਬੱਚਿਆਂ ਨੂੰ ਜਦੋਂ ਦੇਖਦੇ ਹਾਂ ਤਾਂ ਆਲਮ ਇਹ ਹੈ ਕਿ ਹਜੇ ਬੱਚਾ ਇਸ ਧਰਤੀ ਤੇ ਜਨਮ ਨਹੀਂ ਲੈਂਦਾ ਉਹ ਤੋਂ ਪਹਿਲਾਂ ਸਕੂਲ ਡਿਸਾਈਡ ਹੋਏ ਹੁੰਦੇ ਨੇ ਕਿ ਸਾਡਾ ਬੱਚਾ ਫਲਾਣੇ ਸਕੂਲ 'ਚ ਜਾਊਗਾ। ਇਕੱਲੇ ਮਾਪਿਆਂ ਦਾ ਹੀ ਨਹੀਂ ਸਕੂਲ ਵਾਲਿਆਂ ਦਾ ਵੀ ਇਹੀ ਆਲਮ ਹੈ। ਸਕੂਲ ਵਾਲਿਆਂ ਨੇ ਕਈਆਂ ਨੇ ਸ਼ਰਤ ਰੱਖੀ ਹੋਈ ਹੈ ਕਿ ਜਦੋਂ ਤੁਹਾਡੇ ਬੱਚੇ ਨੇ ਇਸ ਧਰਤੀ ਤੇ ਜਨਮ ਲੈ ਲਿਆ ਤੁਸੀਂ ਉਦੋਂ ਹੀ ਸਾਡੇ ਸਕੂਲ ਦੇ ਵਿੱਚ ਦਾਖਲਾ ਕਰਾਉਣਾ ਹੈ ਜੇ ਤੁਸੀਂ ਸਾਡੇ ਸਕੂਲ ਦੇ ਵਿੱਚ ਆਪਣਾ ਜਵਾਕ ਪੜ੍ਹਾਉਣਾ ਚਾਹੁੰਦੇ ਹੋ। ਸੋ ਪ੍ਰਾਇਮਰੀ ਸਕੂਲ ਤੋਂ ਪਹਿਲਾਂ ਪ੍ਰੀ ਸਕੂਲ, ਪ੍ਰੀ ਸਕੂਲ ਤੋਂ ਪਹਿਲਾਂ ਹੁਣ ਕਿੰਡਰਗਾਰਟਨ ਤੱਕ ਗੱਲ ਪਹੁੰਚ ਚੁੱਕੀ ਹੈ। ਅਸੀਂ ਭਾਵੇਂ ਉਹਨਾਂ ਨੂੰ 70,000, 80,000 ਲੱਖ ਰੁਪਇਆ ਲਾ ਕੇ ਸਾਲ ਦਾ ਪੜ੍ਹਨੇ ਪਾ ਰਹੇ ਹਾਂ ਕਿ ਅਸੀਂ ਇਹ ਦੇਖਿਆ ਕਿ ਸਾਡੇ ਜਵਾਕਾਂ ਦੇ ਉੱਤੇ ਇਹਦਾ ਅਸਰ ਕੀ ਪੈ ਰਿਹਾ। ਅਸੀਂ ਇਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਜੁੜੇ ਹੋਏ ਨੇ ਸਰਦਾਰ ਜਗਤਾਰ ਸਿੰਘ ਜੀ ਜੋ ਕਿ ਸਿੱਖਿਆ ਮਾਹਰ ਨੇ ਤੇ ਇਸ ਗੱਲ ਤੇ ਖਾਸ ਪਕੜ ਰੱਖਦੇ ਨੇ ਕਿ ਜਵਾਕਾਂ ਨੂੰ ਇਸ ਉਮਰ ਵਿੱਚ ਪੜ੍ਹਨ ਪਾਉਣਾ ਚਾਹੀਦਾ ਤੇ ਉਹਨਾਂ ਨੂੰ ਪੜ੍ਹਾਉਣਾ ਵੀ ਕੀ ਚਾਹੀਦਾ, ਇਹ ਵੀ ਇੱਕ ਸਿੱਖਿਆ ਨੀਤੀ ਦੇ ਤਹਿਤ ਆਉਂਦਾ। ਸੋ ਜਗਤਾਰ ਸਿੰਘ ਜੀ ਬਹੁਤ ਬਹੁਤ ਸਵਾਗਤ ਜੀ ਤੁਹਾਡਾ। ਸ਼ੁਕਰੀਆ ਜੀ, ਧੰਨਵਾਦ ਬਹੁਤ ਬਹੁਤ। ਜਗਤਾਰ ਸਿੰਘ ਜੀ ਤੁਸੀਂ ਦੱਸਿਓ, ਮੈਂ ਤਾਂ ਆਪਣਾ ਦੱਸਦਾ ਕਿ ਸਾਡੇ ਆਲੇ ਦੁਆਲੇ ਦੇ ਜਿਹੜਾ ਮਾਹੌਲ ਹੈਗਾ ਸ਼ਹਿਰ ਦੇ ਵਿੱਚ ਉਹ ਇਹੀ ਹੈ ਕਿ ਜੇ ਤਾਂ ਤੁਸੀਂ ਆਪਣੇ ਜਵਾਕ ਨੂੰ ਦਾਖਲ ਕਰਾਉਣਾ ਹੈ ਸਕੂਲ 'ਚ ਤਾਂ ਉਹਦੇ ਜਨਮ ਹੁੰਦਿਆਂ ਸਾਰ ਹੀ ਤੁਸੀਂ ਆਪਣੇ ਸਕੂਲ ਦੇ ਵਿੱਚ ਨਾਮ ਦਾਖਲ ਕਰਾ ਦਿਓ ਤੇ ਜੇ ਨਹੀਂ ਤਾਂ ਤੁਹਾਨੂੰ ਸਾਡੇ ਸਕੂਲ ਦੇ ਵਿੱਚ ਜਿਹੜਾ ਉਹ ਦਾਖਲਾ ਨਹੀਂ ਮਿਲੂਗਾ, ਕਿਸੇ ਹੋਰ ਸਕੂਲ 'ਚ ਲੈ ਲਿਓ। ਤੁਸੀਂ ਦੱਸਿਓ ਅੱਜ ਕੱਲ੍ਹ ਪਹਿਲਾਂ ਆਲਮ ਕੀ ਹੈ ਆਲੇ ਦੁਆਲੇ ਦਾ ਤੇ ਉਹ ਤੋਂ ਬਾਅਦ ਆਪਾਂ ਆਵਾਂਗੇ ਕਿ ਬੱਚਿਆਂ ਦੇ ਲਈ ਇਹ ਕਿੰਨਾ ਕੁ ਹਾਨੀਕਾਰਕ ਹੈ ਤੇ ਕਿੰਨਾ ਕੁ ਉਹਨਾਂ ਦੇ ਭਵਿੱਖ ਲਈ ਲਾਹੇਵੰਦ ਹੈ। ਬਿਲਕੁਲ ਜੀ, ਜਿਹੜਾ ਦੇਖੋ ਆਪਾਂ ਜਦੋਂ ਆਪਾਂ ਪੜ੍ਹਦੇ ਹੁੰਦੇ ਸੀ ਤਾਂ ਮੇਰਾ ਜਿਹੜਾ ਤਜਰਬਾ ਨਿੱਜੀ ਉਹ ਥੋੜਾ ਜਿਹਾ ਫਰਕ ਰਿਹਾ ਦੂਜੇ ਨਾਲੋਂ, ਕਿਉਂਕਿ ਮੈਂ ਮੇਰੇ ਮਾਂ ਪਿਓ ਪੜ੍ਹੇ ਲਿਖੇ ਸੀ, ਨੌਕਰੀ ਕਰਦੇ ਸੀ, ਪਿੰਡ ਦੇ ਵਿੱਚ ਬੇਸ਼ੱਕ ਉਹ ਰਹਿੰਦੇ ਸੀ, ਪਰ ਉਹਨਾਂ ਨੂੰ ਆਇਆ ਸੀ ਕਿ ਸਾਡਾ ਬੱਚਾ ਬਹੁਤ ਪੜ੍ਹ ਜੇ, ਜਿਵੇਂ ਅੱਜ ਕੱਲ੍ਹ ਮਾਂ ਪਿਓ ਨੂੰ ਹੈਗਾ ਕਿ ਬਹੁਤ ਪੜ੍ਹੇ ਤੇ ਬਹੁਤ ਚੰਗੀ ਸਿੱਖਿਆ ਲਵੇ, ਤਾਂ ਮੈਨੂੰ ਆਪਣੇ ਬਹੁਤ ਸਿਖਰਲੇ ਸਕੂਲ ਦੇ ਵਿੱਚ ਪੜ੍ਹਨ ਲਾਇਆ ਗਿਆ। ਬੇਸ਼ੱਕ ਮੇਰੀ ਉਮਰ ਉਦੋਂ 6 ਸਾਲ ਦੀ ਹੋ ਗਈ ਸੀ ਜਦੋਂ ਮੈਨੂੰ ਨਰਸਰੀ 'ਚ ਦਾਖਲਾ ਦਵਾਇਆ ਗਿਆ, ਪਰ ਮੈਂ ਇੱਥੋਂ 40 ਕਿਲੋਮੀਟਰ ਚੱਲ ਕੇ ਮਾਨਸਾ ਜਿਹੜਾ ਸਾਡਾ ਸਕੂਲ ਸੀ ਟੌਪ ਦਾ ਉੱਥੇ ਪੜ੍ਹਨ ਜਾਂਦਾ ਸੀਗਾ, ਤਾਂ ਉਹ ਸਫ਼ਰ ਦੌਰਾਨ ਜਿਹੜੀਆਂ ਪਰੇਸ਼ਾਨੀਆਂ ਮੈਨੂੰ ਆਉਂਦੀਆਂ ਸੀ ਜਾਂ ਹੋਰ ਹੁੰਦੀਆਂ ਸੀ ਉਹ ਅੱਜ ਕੱਲ੍ਹ ਮੈਨੂੰ ਲੱਗਦਾ ਕਿ ਬੱਚਾ ਬੱਚਾ ਚੱਲ ਰਿਹਾ। ਜ਼ਿਆਦਾਤਰ ਜਿਹੜੇ ਮੱਧ ਵਰਗ ਦੇ ਬੱਚੇ ਉਹ ਪ੍ਰਾਈਵੇਟ ਨਿੱਜੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਤੇ ਨਿੱਜੀ ਸਕੂਲਾਂ ਦੇ ਵਿੱਚ ਮਾਂ ਪਿਓ ਦਾ ਸਭ ਤੋਂ ਵੱਡਾ ਫਿਕਰ ਇਹ ਹੁੰਦਾ ਕਿ ਅਸੀਂ ਵੱਡੇ ਤੋਂ ਵੱਡੇ ਸਕੂਲ 'ਚ ਲਾਈਏ, ਵੱਡੇ ਤੋਂ ਵੱਡੇ ਤੋਂ ਭਾਵ ਇਹ ਹੈ ਵੀ ਜਿਹਦੀਆਂ ਬਿਲਡਿੰਗਾਂ ਵੱਡੀਆਂ ਹੋਣ, ਜਿੱਥੇ ਜਿਹਦੀਆਂ ਗੱਲਾਂ ਵੱਡੀਆਂ ਵੱਡੀਆਂ ਹੋਣ, ਜਿੱਥੇ ਅੰਗਰੇਜ਼ੀ ਵਿਦੇਸ਼ੀ ਭਾਸ਼ਾ ਬੋਲੀ ਜਾਂਦੀ ਹੋਵੇ, ਤਾਂ ਉੱਥੇ ਮਾਂ ਪਿਓ ਬੱਚਿਆਂ ਨੂੰ ਜਿਹੜਾ ਲਾ ਦਿੰਦੇ ਨੇ ਤੇ ਉੱਥੇ ਜਿਹੜਾ ਬੱਚਾ ਹੈ ਸਵੇਰੇ ਸੂਰਜ ਚੜ੍ਹਨ ਸਾਰ ਘਰੋਂ ਨਿਕਲ ਜਾਂਦਾ, ਸਵੇਰੇ ਸੂਰਜ ਚੜ੍ਹਨ ਸਾਰ ਘਰੋਂ ਨਿਕਲਦਾ ਹੈ ਤੇ ਆਮ ਤੌਰ ਤੇ ਉਹ ਬਾਅਦ ਦੁਪਹਿਰ ਘਰ ਵਾਪਸ ਮੁੜਦਾ ਹੈ ਤੇ ਉਹਦੇ ਕੋਲ ਘੰਟੇ ਜਾਂ 2 ਘੰਟਿਆਂ ਦਾ ਸਫ਼ਰ ਹੁੰਦਾ ਕਰਨ ਵਾਸਤੇ, ਕਈ ਬੱਚਿਆਂ ਕੋਲੇ ਤਾਂ 2.5 ਜਾਂ 3 ਘੰਟਿਆਂ ਦਾ ਸਫ਼ਰ ਵੀ ਇੱਕ ਪਾਸੇ ਦਾ ਹੁੰਦਾ ਹੈ ਤੇ ਆਮ ਤੌਰ ਤੇ ਜੇ ਆਪਾਂ ਔਸਤ ਲਾਈਏ 2 ਤੋਂ ਲੈ ਕੇ 4 ਘੰਟੇ ਸਫ਼ਰ ਆ ਜਿਹੜੇ ਛੋਟੇ ਬੱਚੇ ਰੋਜ਼ ਉਹ ਕਰਦੇ ਆ। ਅੱਜ ਕੱਲ੍ਹ ਇਹ ਮਤਲਬ ਚੱਲ ਰਿਹਾ ਤੇ ਹਰੇਕ ਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਬੱਚਾ ਥੋੜਾ ਜਿਹਾ ਪਿਛੜ ਕੇ ਲਾਇਆ ਤਾਂ ਸਾਡਾ ਬੱਚਾ ਜਿਹੜਾ ਉਹ ਬਹੁਤ ਪਿੱਛੇ ਰਹਿ ਜੂਗਾ। ਅੱਜ ਕੱਲ੍ਹ ਦਾ ਆਲਮ ਹੈ ਜਿਹੜਾ ਉਹ ਇਹ ਚੱਲ ਰਿਹਾ। ਤੁਸੀਂ ਮੈਨੂੰ ਦੱਸਿਓ ਕਿ ਸਰਕਾਰ ਦੀਆਂ ਕੀ ਗਾਈਡਲਾਈਨਸ ਨੇ, ਕੋਈ ਜਿਹੜੀਆਂ ਵਰਲਡ ਲੈਵਲ ਤੇ ਵਿਸ਼ਵ ਪੱਧਰ ਤੇ ਕੋਈ ਅਜਿਹੀ ਐਜੂਕੇਸ਼ਨ ਦੀ ਸੰਸਥਾ ਹੈ ਬੱਚਿਆਂ ਨੂੰ ਲੈ ਕੇ, ਉਹਦੀ ਕੀ ਗਾਈਡਲਾਈਨਸ ਨੇ ਕਿ ਕਿੰਨੀ ਉਮਰ ਦੇ ਬੱਚੇ ਨੂੰ ਪੜ੍ਹਨੇ ਪਾਉਣਾ ਚਾਹੀਦਾ ਹੈ ਤੇ ਕਿਵੇਂ ਉਹਨੂੰ ਪੜ੍ਹਾਉਣਾ ਚਾਹੀਦਾ? ਦੇਖੋ ਜਿਵੇਂ ਆਪਾਂ ਮੰਨ ਲੈਣੇ, ਪਹਿਲਾਂ ਆਪਾਂ ਭਾਰਤ ਦੇ ਪੱਧਰ ਤੇ ਮੰਨ ਲਓ ਜਿੰਨੇ ਵੀ ਕਮਿਸ਼ਨਰ ਬਣੇ ਨੇ, ਜਿੰਨੇ ਵੀ ਕਮਿਸ਼ਨ ਸਰਕਾਰ ਨੇ ਬਣਾਏ ਆ, ਸਾਰੇ ਇਹ ਗੱਲ ਕਹਿੰਦੇ ਆ ਕਿ ਬੱਚੇ ਦੀ ਜਿਹੜੀ ਭਾਸ਼ਾ ਹੈਗੀ, ਖਾਸ ਕਰਕੇ ਜਿਹੜੀ ਬੁਨਿਆਦੀ ਪੜ੍ਹਾਈ ਹੈ, ਉਹ ਮਾਂ ਬੋਲੀ 'ਚ ਹੋਣੀ ਚਾਹੀਦੀ ਹੈ ਤੇ 5 ਸਾਲ ਤੋਂ ਆਮ ਤੌਰ ਤੇ ਪਹਿਲਾਂ ਨਹੀਂ ਹੋਣੀ ਚਾਹੀਦੀ। ਵੈਸੇ 5 ਸਾਲ ਵੀ ਪੱਕੇ ਨੇ, ਜੇ ਤੁਹਾਨੂੰ ਲੱਗੇ ਕਿ ਤੁਹਾਡਾ ਬੱਚਾ ਹਾਲੇ ਇਹ ਸਿੱਖਣ ਦੇ ਯੋਗ ਨਹੀਂ ਹੋਇਆ, ਤੁਹਾਨੂੰ 1-2 ਸਾਲ ਹੋਰ ਵੀ ਲੇਟ ਕੀਤਾ ਜਾ ਸਕਦਾ ਹੈ। ਜਿੰਨੇ ਵੀ ਕਮਿਸ਼ਨ ਨੇ ਇਹ ਉਹ ਇਹ ਗੱਲ ਕਹਿੰਦੇ ਆ, ਦੇਖੋ ਜੇ ਜਿੰਨੇ ਪੜ੍ਹੇ ਲਿਖੇ ਸਿੱਖਿਆ ਮਾਹਰ ਹੋਏ ਉਹ ਇਹ ਗੱਲ ਤੇ ਲਾਗੂ ਕਰਦੇ ਆ। ਦੂਜੀ ਗੱਲ ਆਪਾਂ ਬਾਹਰ ਦੀ ਲੈ ਲਓ, ਯੂਨੀਸੈਫ ਲਾ ਲਓ ਜਾਂ ਜਿੰਨੀਆਂ ਵੀ ਇੰਟਰਨੈਸ਼ਨਲ ਜਾਂ ਅਮੈਰੀਕਾ ਹੀ ਲੈ ਲਓ, ਤੁਸੀਂ ਅਮੈਰੀਕਾ ਦੀ ਲਿਸਟ ਕੱਢ ਕੇ ਦੇਖ ਲਓ, ਜਿੰਨੇ ਵੀ ਉਹਨਾਂ ਦੀਆਂ ਸਟੇਟਾਂ ਨੇ ਉੱਥੇ ਸਟੇਟ ਦਾ ਵਿਸ਼ਾ ਐਜੂਕੇਸ਼ਨ ਤੇ ਸਾਰੀਆਂ ਸਟੇਟਾਂ ਨੇ ਆਪਣੇ ਬੱਚਿਆਂ ਦੇ ਜਿਹੜੀ ਮੁੱਢਲੀ ਸਿੱਖਿਆ ਜਿਹੜਾ ਜਿਹਨੂੰ ਆਪਾਂ KG ਕਹਿੰਦੇ ਆ ਉਹਦੇ ਵਾਸਤੇ 5 ਸਾਲ ਉਮਰ ਰੱਖੀ ਹੋਈ ਹੈ, ਤੇ ਪ੍ਰੀ ਜਿਹੜੀ ਸਕੂਲ ਹੈਗਾ ਜਿਹੜਾ ਮੁੱਢਲੀ ਸਿੱਖਿਆ ਜਦੋਂ ਆਪਾਂ ਪਹਿਲੀ ਕਲਾਸ ਆਪਣੀ ਸ਼ੁਰੂ ਹੁੰਦੀ ਆਮ ਤੌਰ ਤੇ ਤਾਂ ਉਹਦੇ ਵਾਸਤੇ ਉਹਨਾਂ ਨੇ 6 ਸਾਲ ਦੀ ਉਮਰ ਰੱਖੀ ਹੋਈ ਹੈ। ਤਾਂ ਆਪਾਂ ਜਿਹੜਾ ਭਾਰਤ ਦੇ ਜਿੰਨੇ ਸਿੱਖਿਆ ਮਾਹਰ ਨੇ ਉਹਨਾਂ ਦੇ ਆਧਾਰ ਤੇ ਵੀ ਇਹ ਗੱਲ ਕਹਿ ਸਕਦੇ ਹਾਂ, ਤੇ ਦੂਜੀ ਗੱਲ ਆਪਣੇ ਕੋਲ ਜਿਹੜਾ ਇੰਟਰਨੈਸ਼ਨਲ ਪੱਧਰ ਤੇ ਅੰਤਰਰਾਸ਼ਟਰੀ ਪੱਧਰ ਤੇ ਜਿੰਨਾ ਲੋਕ ਕੰਮ ਕਰ ਰਹੇ ਆ ਉਹਨਾਂ ਦੀ ਵੀ ਆਪਾਂ ਆਧਾਰ ਜਿਹੜਾ ਮਰਜ਼ੀ ਦੇ ਚੱਕ ਲਓ, ਜਿਹੜਾ ਸਿੱਖਿਆ ਦੇ ਵਿੱਚ ਅੱਗੇ ਆ ਉਹਨਾਂ ਦਾ ਬੱਚਾ 5 ਸਾਲ ਤੋਂ ਪਹਿਲਾਂ ਕਿਤੇ ਪੜ੍ਹਨ ਵਾਸਤੇ ਨਹੀਂ ਜਾਊਗਾ। ਦੂਜੀ ਗੱਲ ਮੈਂ ਆਪਣੇ ਨਿੱਜੀ ਤਜਰਬੇ ਦੇ ਆਧਾਰ ਤੇ ਵੀ ਗੱਲ ਕਹਿ ਸਕਦਾ ਹੈ ਕਿ ਮੇਰਾ ਆਪਣਾ ਭਾਣਜਾ, ਜਿਵੇਂ ਤੁਸੀਂ ਆਪਣੀ ਬੱਚੀ ਧਾਰਨ ਦਿੱਤੀ ਹੈ, ਮੇਰਾ ਆਪਣਾ ਭਾਣਜਾ ਹੈ ਉਹ ਜਦੋਂ ਉਹਨੂੰ 5ਵਾਂ ਸਾਲ ਲੱਗ ਗਿਆ
ਤਾਂ ਉਹਨਾਂ ਨੇ ਪੜ੍ਹਨ ਲਾਤਾ। ਮੈਂ ਉਹਨਾਂ ਨੂੰ ਕਿਹਾ ਹੋਇਆ ਸੀ ਕਿ 6 ਸਾਲ ਤੋਂ ਪਹਿਲਾਂ ਨਹੀਂ ਲਾਉਣਾ, ਆਲੇ ਦੁਆਲੇ ਦਾ ਜਿਹੜਾ ਉਹਨਾਂ ਤੇ ਦਬਾਅ ਵੱਧ ਗਿਆ, ਇਸ ਕਰਕੇ ਉਹਨਾਂ ਨੇ 1 ਸਾਲ ਮੇਰੇ ਕਹਿਣ ਤੋਂ ਪਹਿਲਾਂ ਲਾਤਾ। ਪਰ ਹੁਣ ਜਦੋਂ ਬੱਚੇ ਪੜ੍ਹਦੇ ਨੇ 3 ਜਾਂ 4 ਸਾਲ ਹੋ ਗਏ, ਤਾਂ ਉਹਦੇ ਮਾਂ ਪਿਓ ਗੱਲ ਮੰਨਦੇ ਨੇ ਕਿ ਜਿਹੜਾ ਬੱਚਾ ਸਾਡਾ ਸੀ ਬਾਅਦ ਦੇ ਵਿੱਚ ਲਾਇਆ, ਇਹਦਾ ਇਹਨੂੰ ਬਹੁਤ ਫਾਇਦਾ ਹੁੰਦਾ ਹੈ, ਤੇ ਕੋਈ ਸਕੂਲ ਦਾ ਦਬਾਅ ਨਹੀਂ ਹੈਗਾ, ਕੋਈ ਇਹਨੇ ਕਦੇ ਘਬਰਾਹਟ ਮਹਿਸੂਸ ਨਹੀਂ ਕੀਤੀ, ਕਲਾਸ ਦੇ ਵਿੱਚ ਉਹ ਬਹੁਤ ਸੋਹਣੇ ਨੰਬਰ ਲੈ ਕੇ ਜਾਂਦਾ, ਤੇ ਜਿੰਨਾ ਉਹਨੂੰ ਸਿਖਾਉਣਾ ਚਾਹੁੰਦੇ ਉਹ ਤੋਂ ਵੱਧ ਸਿੱਖ ਰਿਹਾ ਬੱਚਾ। ਪਹਿਲਾਂ ਜਿਹੜਾ 6 ਸਾਲ ਦਾ ਬੱਚਾ ਸਰਕਾਰੀ ਸਕੂਲ ਦੇ ਵਿੱਚ, ਉਦੋਂ ਜ਼ਿਆਦਾ ਸਰਕਾਰੀ ਸਕੂਲ ਹੀ ਹੁੰਦੇ ਸੀ, ਹੁਣ ਤਾਂ ਬਹੁਤ ਜ਼ਿਆਦਾ ਹੇੜ ਹੈ ਪ੍ਰਾਈਵੇਟ ਸਕੂਲਾਂ ਦੀ। ਉਦੋਂ 6 ਸਾਲ ਦਾ ਬੱਚਾ ਹੀ ਜਿਹੜਾ ਪੜ੍ਹਨੇ ਪਾਇਆ ਜਾਂਦਾ ਸੀਗਾ, ਤੇ ਸਕੂਲ ਵਾਲੇ ਵੀ 6 ਸਾਲ ਦਾ ਹੀ ਲੈਂਦੇ ਸੀਗੇ। ਮੈਂ ਸਰਦਾਰ ਜਗਤਾਰ ਸਿੰਘ ਜੀ ਜਦੋਂ ਇਹ ਦੇਖਿਆ ਕਿ 2-2 ਸਾਲ ਦੇ ਜਵਾਕ ਕਿੰਡਰਗਾਰਟਨ ਦੇ ਵਿੱਚ ਪਾਏ ਜਾਂਦੇ ਨੇ, ਕਿੰਡਰਗਾਰਟਨ ਸ਼ਬਦ ਜਰਮਨ ਭਾਸ਼ਾ ਤੋਂ, ਜਰਮਨੀ ਭਾਸ਼ਾ ਤੋਂ ਆਇਆ, ਜੋ ਕਿ 1851 ਦੇ ਵਿੱਚ ਸ਼ੁਰੂ ਹੁੰਦਾ, ਉੱਥੇ ਦਾ ਸਟਰਕਚਰ ਜਿਹੜਾ ਢਾਂਚਾ ਸੀ ਅਪਣਾ ਲਿਆ ਪੰਜਾਬ ਵਾਲਿਆਂ ਨੇ, ਭਾਰਤ ਵਾਲਿਆਂ ਨੇ, ਕਿ ਅਸੀਂ ਉਹਦੇ ਵਿੱਚ ਪ੍ਰੈਕਟਿਸ ਵੀ ਉਦਾਂ ਦੀ ਕਰ ਰਹੇ ਹਾਂ ਕਿ ਉਸ ਪ੍ਰੈਕਟਿਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈਗਾ। ਬਹੁਤ ਫਰਕ ਹੈ ਜੀ, ਦੋ ਗੱਲਾਂ ਦੇਖੋ, ਇੱਕ ਤਾਂ ਜਿਹੜਾ ਉੱਥੋਂ ਦਾ ਸਮਾਜਿਕ ਢਾਂਚਾ ਤੇ ਇੱਥੋਂ ਦਾ ਸਮਾਜਿਕ ਢਾਂਚਾ ਬਿਲਕੁਲ ਅਲੱਗ ਹੈ। ਜਿਹੜਾ ਯੂਰਪ ਮੰਨ ਲਓ, ਅਮਰੀਕਾ ਮੰਨ ਲਓ, ਜਿਹੜਾ ਉੱਥੋਂ ਦਾ ਜਿਵੇਂ ਜਰਮਨ ਤੋਂ ਤੁਸੀਂ ਕਹਿੰਦੇ ਸ਼ਬਦ ਆਇਆ, ਤਾਂ ਉੱਥੋਂ ਦਾ ਜਿਹੜਾ ਢਾਂਚਾ ਹੈ ਉੱਥੇ ਬਹੁਤ ਪਹਿਲਾਂ ਜਿਹੜਾ ਸੀਗਾ ਉਹ ਮਤਲਬ ਉੱਥੇ ਕਾਰਖਾਨੇ ਵਗੈਰਾ ਲੱਗ ਗਏ ਸੀਗੇ, ਤੇ ਨੌਕਰੀਆਂ ਸੀ ਜਿਹੜੀਆਂ ਦੋਨੇ ਜੀ ਘਰ ਦੇ ਕਰਨ ਲੱਗ ਗਏ, ਸਾਰਾ ਸਾਰਾ ਪਰਿਵਾਰ ਕਮਾਉਂਦਾ ਤੇ ਸਾਰਾ ਸਾਰਾ ਪਰਿਵਾਰ ਖਾਂਦਾ ਹੈ। ਇੱਥੋਂ ਦਾ ਜਿਹੜਾ ਢਾਂਚਾ ਹੋਰ ਹੈ, ਇੱਕ ਬੱਚੇ ਨੂੰ ਘਰ ਦਾ ਮਾਹੌਲ ਉੱਥੇ ਨਹੀਂ ਮਿਲ ਸਕਦਾ, ਬਹੁਤ ਔਖਾ ਕੰਮ ਹੈ ਇਹ। ਪਰ ਇੱਥੇ ਆਪਣੇ ਕੋਲ ਇੱਕ ਬੱਚੇ ਨੂੰ ਘਰ ਦਾ ਮਾਹੌਲ ਮਿਲਦਾ ਹੈ, ਉਹਦੇ ਘਰੇ ਦਾਦਾ ਦਾਦੀ ਹੁੰਦੇ ਨੇ, ਉਹਦੇ ਚਾਚੇ ਤਾਏ ਭੂਆ ਮਾਸੀਆਂ ਆਲੇ ਦੁਆਲੇ ਸਭ ਕੁਛ ਆਮ ਤੌਰ ਤੇ ਵਿਹਲੇ ਹੁੰਦੇ ਆ, ਤੇ ਉਹ ਥੋੜਾ ਟਾਈਮ ਇਹਨਾਂ ਕੋਲੇ ਕੰਮ ਹੁੰਦਾ ਹੈ, ਤੇ ਉਹ ਚੰਗੀ ਬਹੁਤ ਚੰਗੇ ਮਾਹੌਲ ਦੇ ਵਿੱਚ ਰਹਿੰਦਾ। ਮੈਨੂੰ ਲੱਗਦਾ ਵੀ ਉਹਨੂੰ ਜਿਵੇਂ ਹੂ ਬਹੂ ਕਾਪੀ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੀ ਲੋੜ ਨਹੀਂ ਸੀ, ਪਰ ਉੱਥੇ ਫਰਕ ਇਹ ਪੈ ਗਿਆ ਇੱਕ ਹੋਰ ਕਿ ਆਪਾਂ ਨੂੰ ਹੂ ਬਹੂ ਕਾਪੀ ਵੀ ਨਹੀਂ ਕਰ ਸਕੇ। ਅਸੀਂ ਬੱਚੇ ਨੂੰ ਉਹਦਾ ਨਾਂ ਕਿੰਡਰਗਾਰਟਨ ਧਰ ਲਿਆ, ਪਰ ਜਦੋਂ ਬੱਚੇ ਨੂੰ ਉੱਥੋਂ ਲੈ ਕੇ ਗਏ ਤਾਂ ਉਹ ਅਸਲ 'ਚ ਸਕੂਲ ਹੈ, ਇੱਕ ਹਿਸਾਬ ਦਾ ਸਕੂਲ, ਉਹ ਜਿੱਥੇ ਸਿੱਖਿਆ ਨਾ ਦੇ ਕੇ ਸਿਰਫ ਪੜ੍ਹਾਈ ਤੇ ਜ਼ੋਰ ਦਿੱਤਾ ਜਾਂਦਾ, ਬੱਚੇ ਨੂੰ ਬਹੁਤ ਕੁਛ ਛੇਤੀ ਛੇਤੀ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬੱਚਾ ਮਾਂ ਬੋਲੀ ਦੇ ਮਤਲਬ ਮਾਹੌਲ 'ਚ ਨਿਕਲ ਕੇ ਅੰਗਰੇਜ਼ੀ ਭਾਸ਼ਾਈ ਜਿਹੜਾ ਹੈਗਾ ਵਿਦੇਸ਼ੀ ਭਾਸ਼ਾ ਦੇ ਮਾਹੌਲ ਦੇ ਵਿੱਚ ਚਲਾ ਜਾਂਦਾ ਹੈ, ਜਿਹੜਾ ਕਿ ਉਹਦੇ ਵਾਸਤੇ ਸਭ ਤੋਂ ਵੱਡਾ ਮੈਨੂੰ ਲੱਗਦਾ ਵੀ ਮਾਨਸਿਕ ਤੌਰ ਤੇ ਤਸ਼ੱਦਦ ਦਾ ਕਾਰਨ ਬਣਦਾ ਹੈ, ਤੇ ਫਿਰ ਬੱਚੇ ਦਾ ਜਿਹੜਾ ਸਰੀਰਕ ਵਿਕਾਸ ਹੋਇਆ ਹੁੰਦਾ ਹੈ, ਜਿਹੜੇ ਉਹਦੇ ਪੋਟੇ ਹੁੰਦੇ ਨੇ, ਉਂਗਲਾਂ ਹੁੰਦੀਆਂ ਨੇ, ਉਸ ਕੰਮ ਕਰਨ ਦੇ ਯੋਗ ਨਹੀਂ ਹੁੰਦੇ, ਉਹਨੂੰ ਇੱਕ ਤਰਤੀਬ ਦੇ ਵਿੱਚ ਅੱਖਰ ਆ ਜਿਹੜੇ ਔਖੇ ਔਖੇ ਪਾਉਣ ਵਾਸਤੇ ਦਿੱਤੇ ਜਾਂਦੇ ਆ, ਤਾਂ ਬੱਚੇ ਦੇ ਉੱਤੇ ਇੱਕ ਬਹੁਤ ਵੱਡਾ ਮੈਨੂੰ ਲੱਗਦਾ ਵੀ ਇਹ ਬੋਝ ਪੈ ਜਾਂਦਾ, ਇੱਕ ਸਫ਼ਰ ਦਾ ਬੋਝ ਪੈ ਜਾਂਦਾ ਹੈ, ਇੱਕ ਲਿਖਤ ਦਾ ਬੋਝ ਪੈ ਜਾਂਦਾ ਹੈ, ਇੱਕ ਵਿਦੇਸ਼ੀ ਸ਼ਬਦਾਵਲੀ ਨੂੰ ਸਮਝਣ ਦਾ ਬੋਝ ਪੈ ਜਾਂਦਾ ਹੈ, ਫਿਰ ਉਹਦੇ ਵਾਸਤੇ ਜਿਹੜਾ ਉੱਥੋਂ ਦਾ ਮਾਹੌਲ ਹੁੰਦਾ ਹੈ ਉਹਨੂੰ ਸਮਝਣ ਦਾ ਬੋਝ ਉਹਦੇ ਉੱਤੇ ਪੈ ਜਾਂਦਾ, ਤੇ ਹਾਲਾਂਕਿ ਉਹ ਇਸ ਗੱਲ ਤੇ ਬਿਲਕੁਲ ਵੀ ਯੋਗ ਨਹੀਂ ਹੁੰਦਾ, 2-2.5-3 ਸਾਲ ਦਾ ਬੱਚਾ ਤਾਂ ਬਿਲਕੁਲ ਵੀ ਯੋਗ ਨਹੀਂ ਹੁੰਦਾ। ਦੂਜੀ ਗੱਲ ਇਹ ਹੈ ਕਿ ਉਹਨੇ ਬੱਚੇ ਨੇ ਕੀ ਕਰਨਾ ਹੁੰਦਾ ਹੈ ਕਿ ਛੋਟੇ ਬੱਚੇ ਨੇ ਆਮ ਤੌਰ ਤੇ ਸ਼ਬਦਾਵਲੀ ਸਿੱਖਣੀ ਹੁੰਦੀ ਹੈ, ਸ਼ਬਦਾਵਲੀ ਉਹ ਸਕੂਲ ਨਾਲੋਂ ਘਰੇ ਜ਼ਿਆਦਾ ਵਧੀਆ ਸਿੱਖ ਰਿਹਾ ਹੁੰਦਾ, ਕਿਉਂਕਿ ਉੱਥੇ ਜ਼ਿਆਦਾ ਜੀਆਂ ਦੇ ਮਾਹੌਲ 'ਚ ਹੁੰਦਾ ਤੇ ਆਪਣੀ ਮਾਂ ਬੋਲੀ 'ਚ ਹੁੰਦਾ, ਉੱਥੇ ਇੱਕ ਹਿਸਾਬ ਨਾਲ ਬੱਚੇ ਤੇ ਮੈਨੂੰ ਲੱਗਦਾ ਵੀ ਜ਼ੁਲਮ ਹੁੰਦਾ ਬੱਚੇ ਦੇ ਉੱਤੇ ਬਹੁਤ ਜ਼ਿਆਦਾ, ਤੇ ਜਿਹੜਾ ਕਿ ਥੋਪਿਆ ਗਿਆ ਹੁੰਦਾ। ਤੁਸੀਂ ਕਹਿੰਦੇ ਹੋ ਕਿ ਬਾਹਰਲਾ ਢਾਂਚਾ ਅਸੀਂ ਅਪਣਾ ਲਿਆ ਪਰ ਉਹਨੂੰ ਵੀ ਹੂ ਬਹੂ ਉਹਦੀ ਨਕਲ ਨਹੀਂ ਕਰ ਸਕੇ, ਉਹ ਨਕਲ ਕਿਉਂ ਨਹੀਂ ਕਰ ਸਕੇ? ਸਾਡਾ ਜਿਹੜਾ ਕਿੰਡਰਗਾਰਟਨ ਹੈਗਾ ਉਹਦੀ ਪੜ੍ਹਾਈ ਦੇ ਵਿੱਚ ਤੁਸੀਂ ਦੱਸਿਆ ਕਿ ਉਹਨਾਂ ਨੂੰ ਪੜ੍ਹਨ ਤੇ ਜ਼ੋਰ ਪਾਇਆ ਜਾਂਦਾ ਹੈ, ਜਿਹੜੇ ਬਾਹਰਲੇ ਕਿੰਡਰਗਾਰਟਨ ਨੇ ਉਹਨਾਂ ਦੇ ਵਿੱਚ ਕੀ ਕਿਸ ਗੱਲ ਤੇ ਜ਼ੋਰ ਪਾਇਆ ਜਾਂਦਾ? ਕੋਈ ਤੁਸੀਂ ਨਿੱਜੀ ਤੌਰ ਤੇ ਕਿਸੇ ਵਾਕਫ ਹੋ ਤਾਂ ਜ਼ਰੂਰ ਦੱਸਿਓ। ਆਪਣੇ ਨਾ ਜੀ ਇੱਕ ਰਿਸ਼ਤੇਦਾਰ ਨੇ ਬਾਹਰ ਰਹਿੰਦੇ ਨੇ, ਉਹ ਬਾਹਰਲੇ ਦੇਸ਼ ਦੇ ਵਿੱਚ, ਉਹਨਾਂ ਨੇ ਬੱਚਾ ਭੇਜਣਾ ਸ਼ੁਰੂ ਕੀਤਾ, ਉਹ ਕਰੀਬ 4 ਸਾਲ ਦਾ ਸੀ। ਪਹਿਲੀ ਗੱਲ ਤਾਂ ਇਹ ਕਿ 2 ਜਾਂ 2.5 ਸਾਲ ਦਾ ਨਹੀਂ ਸੀ, 4 ਸਾਲ ਦਾ ਸੀ, ਬਿਲਕੁਲ ਆਪ 2.5 ਸਾਲ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਸੀਗੇ ਜੀ, ਸਾਡੇ ਰਿਸ਼ਤੇਦਾਰ ਹੈ। ਦੇਖੋ ਪਹਿਲੀ ਗੱਲ ਤਾਂ ਜਿਹੜਾ 2.5 ਸਾਲ ਦਾ ਬੱਚਾ ਹੈ ਤੇ ਉਹ 4 ਸਾਲ ਤੋਂ ਉੱਪਰ ਲੰਘ ਗਿਆ, ਤਾਂ ਮਤਲਬ ਇਹ ਦੁੱਗਣੀ ਉਮਰ ਹੋ ਚੁੱਕੀ ਹੈ 2.5 ਸਾਲ ਦੇ ਬੱਚੇ ਨਾਲ, ਲਗਭਗ ਦੁੱਗਣੀ ਦੇ ਨੇੜੇ ਆ ਗਿਆ। ਪਹਿਲਾ ਫਰਕ ਤਾਂ ਇਹ ਆਇਆ ਬੁਨਿਆਦੀ। ਦੂਜਾ ਫਰਕ ਇਹ ਹੈ ਕਿ ਜਦੋਂ ਉਹਨੂੰ ਸਕੂਲ ਛੱਡਣ ਗਏ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਇਹਦੇ 5-4 ਕੱਪੜੇ ਤੁਸੀਂ ਨਾਲ ਇੱਕ ਬੈਗ ਦੇ ਵਿੱਚ ਇਹਦੇ 'ਚ ਪਾ ਕੇ ਭੇਜਣੇ ਆ, ਕੋਈ ਕਿਤਾਬ ਨਹੀਂ, ਕੋਈ ਕਾਪੀ ਨਹੀਂ, ਕੁਛ ਨਹੀਂ ਉਹਦੇ ਵਾਸਤੇ, ਤੇ ਉਹਦੇ ਵਾਸਤੇ ਬੈਗ ਦੇ ਵਿੱਚ ਕੱਪੜੇ ਪਾ ਕੇ ਭੇਜਣੇ ਆ। ਤੇ ਉਹ ਬੱਚਾ ਕੀ ਕਰਦਾ ਹੈ ਕਿ ਉਹ ਥੋੜਾ ਟਾਈਮ ਇੱਕ ਬੱਚੇ ਨੂੰ ਬਿਠਾਉਂਦੇ ਆ, ਉੱਥੇ ਉਹ ਖਿਡਾਉਣ ਦੇ ਵਿੱਚ ਹੀ ਸੰਗੀਤ ਦੇ ਵਿੱਚ ਰੰਗਾਂ ਦੇ ਵਿੱਚ ਉਹਨੂੰ ਲਾ ਲੈਂਦੇ ਆ, ਉਸ ਤੋਂ ਬਾਅਦ ਉਹ ਘੰਟੇ 1/2 ਘੰਟੇ ਬਾਅਦ ਵੱਧ ਤੋਂ ਵੱਧ ਉਹਨੂੰ ਬੱਚੇ ਨੂੰ ਖੁੱਲਾ ਛੱਡ ਦਿੰਦੇ ਨੇ। ਜੀ ਕਰਦਾ ਬੱਚਾ ਉੱਥੇ ਮਤਲਬ ਅੰਦਰ ਖੇਡਦਾ, ਜੀ ਕਰਦਾ ਬੱਚਾ ਗਰਾਊਂਡ 'ਚ ਵਗਦਾ, ਜੀ ਕਰਦਾ ਬੱਚਾ ਪਾਣੀ 'ਚ ਵੜ ਜਾਂਦਾ ਹੈ, ਜੀ ਕਰਦਾ ਬੱਚਾ ਮਿੱਟੀ ਸਿਰ 'ਚ ਪਾਉਂਦਾ ਵੀ, ਜੀ ਕਰਦਾ ਬੱਚਾ ਘਾਹ ਦੇ ਉੱਤੇ ਲਿੜਦਾ, ਉਹਦਾ ਜੋ ਚਿੱਤ ਮੰਨਦਾ ਉਹ ਕਰਦਾ ਹੈ। ਤੇ ਉੱਥੇ ਜਿਹੜਾ ਮਤਲਬ ਉਹਨੂੰ ਇਹ ਨਹੀਂ ਰੋਕਿਆ ਜਾਂਦਾ ਕਿ ਤੇਰੇ ਕੱਪੜੇ ਗਿੱਲੇ ਹੋ ਜਾਣਗੇ, ਨਾ ਨਾ ਏਦਾਂ ਨਹੀਂ ਕਰਨਾ, ਨਾ ਨਾ ਐ ਨਹੀਂ ਕਰਨਾ, ਨਾ ਏਦਾਂ ਕੁਛ ਨਹੀਂ ਕਿਹਾ ਜਾਂਦਾ, ਜੋ ਉਹਦਾ ਜੀ ਕਹਾਉਂਦਾ ਉਹ ਕਰਦਾ ਹੈ। ਤੇ ਸਿਰਫ ਜਿਹੜੇ ਉਹਨਾਂ ਦੇ ਅਧਿਆਪਕ ਹੁੰਦੇ ਨੇ, ਜਿਹੜੇ ਉਹਨਾਂ ਦੀ ਮਤਲਬ
ਜਿਹੜਾ ਉੱਥੋਂ ਦਾ ਅਧਿਆਪਕ ਹੁੰਦਾ ਹੈ ਉਹ ਪੰਜਾਬੀ ਪਰਿਵਾਰ ਸੀਗਾ ਤਾਂ ਉਹਨਾਂ ਨੇ ਪੁੱਛਿਆ ਕਿ ਜਦੋਂ ਇਹ ਬਾਰਡਰ ਮੰਗੇਗਾ ਤਾਂ ਕੀ ਕਹੇਗਾ ਤਾਂ ਉਹਨਾਂ ਨੇ ਕਿਹਾ ਪਾਣੀ ਕਹੇਗਾ ਤਾਂ ਉਹਨਾਂ ਨੇ ਆਪਣੀ ਲਿਪੀ ਦੇ ਵਿੱਚ PANI ਪਾਣੀ ਪਾ ਲਿਆ ਉਹਨੂੰ ਨਾਲ ਫਲ ਜਿੰਨੇ ਦੇ ਕੇ ਭੇਜੇ ਸੀ ਫਲ ਉਹਨਾਂ ਨੇ ਆਪਣੀ ਲਿਪੀ ਦੇ ਵਿੱਚ ਪੰਜਾਬੀ ਯਾਨੀ ਕਿ ਜਿਹੜਾ ਉੱਥੋਂ ਦਾ ਉਹਦੀ ਸਾਂਭ ਸੰਭਾਲ ਕਰਨ ਵਾਲੇ ਇੱਕ ਹਿਸਾਬ ਨਾਲ ਆਪਾਂ ਕਹ ਲਓ ਵੀ ਅਧਿਆਪਕ ਸੀਗਾ ਉਹਨੇ ਬੱਚੇ ਦੀ ਭਾਸ਼ਾ ਸਿੱਖੀ ਬੱਚੇ ਨੂੰ ਆਪਦੀ ਭਾਸ਼ਾ ਨਹੀਂ ਸਿਖਾਈ ਬੱਚੇ ਤੇ ਕੋਈ ਭਾਸ਼ਾ ਦਾ ਬੋਝ ਨਹੀਂ ਹਾਲਾਂਕਿ ਉਹ ਬਿਨਾਂ ਵਿਗਿਆਨੀ ਭਾਸ਼ਾ ਵਾਲੇ ਮਾਹੌਲ ਚ ਪੜ੍ਹ ਰਿਹਾ ਪਰ ਉਹਦੇ ਤੇ ਭਾਸ਼ਾ ਦਾ ਬੋਝ ਨਹੀਂ ਪਾਇਆ ਜਾਂਦਾ ਉਹਦੇ ਤੇ ਮੈਨਰਸ ਦਾ ਬੋਝ ਨਹੀਂ ਪਾਇਆ ਜਾਂਦਾ ਆਮ ਤੌਰ ਤੇ ਜਿਹੜੇ ਆਪਣੇ ਕਿੰਗਰ ਗਾਰਡਨ ਉੱਥੇ ਬੱਚਿਆਂ ਨੂੰ ਕਿਹਾ ਜਾਂਦਾ ਵਰਦੀ ਚ ਆਓ ਸਿੱਧੇ ਬੈਠੋ ਮੂੰਹ ਤੇ ਉਂਗਲਾਂ ਰੱਖੋ ਸ਼ੋਰ ਨਹੀਂ ਕਰਨਾ ਏਦਾਂ ਨਹੀਂ ਕਰਨਾ ਉਹ ਨਹੀਂ ਕਰਨਾ ਆਹ ਨਹੀਂ ਕਰਨਾ ਉਹ ਨਹੀਂ ਕਰਨਾ ਇਸ ਗੱਲ 'ਚ ਬੱਚਾ ਬਹੁਤ ਆ ਜਿਹੜਾ ਪਰੇਸ਼ਾਨ ਹੁੰਦਾ ਹੈ ਸੋ ਇਹ ਮੇਰੀ ਨਿੱਜੀ ਉਦਾਹਰਨ ਹੈ ਜਿਹੜੀ ਆਪਣੀ ਜ਼ਿੰਦਗੀ ਦੇ ਵਿੱਚ ਦੇਖੀ ਹੈ ਆਪ ਦੇਖੀ ਹੈ ਤੇ ਬੱਚੇ ਵਾਸਤੇ ਜਿਹੜਾ ਆਪਾਂ ਨੇ ਜਿਹੜੇ ਕਿੰਗਰ ਗਾਰਡਨ ਉਹ ਪਰੇਸ਼ਾਨੀ ਖੜੀ ਕਰਦੇ ਉੱਥੇ ਬੱਚਾ ਜਿਹੜਾ ਐਤਵਾਰ ਨੂੰ ਵੀ ਮਤਲਬ ਕਹਿੰਦਾ ਵੀ ਮੈਨੂੰ ਸਕੂਲ ਛੱਡ ਕੇ ਆਓ ਮੈਂ ਉੱਥੇ ਜਾਣਾ ਤੇ ਆਪਣੇ ਉਲਟ ਹੁੰਦਾ ਕਿ ਆਪਣਾ ਬੱਚਾ ਜਿੰਨਾ ਟਾਲ ਸਕਦਾ ਉਹ ਟਾਲਦਾ ਹੈ ਬਿਲਕੁਲ ਇਹ ਤਾਂ ਹਰੇਕ ਘਰ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਹੈ ਸਾਡੇ ਜਵਾਕਾਂ ਦੇ ਵਿੱਚ ਹੀ ਅਸੀਂ ਦੇਖ ਸਕਦੇ ਹਾਂ ਕੋਈ 2 ਸਾਲ ਦਾ ਬੋਲਦਾ ਜਵਾਕ ਕੋਈ 2.5 ਸਾਲ ਦਾ ਬੋਲਣ ਲੱਗਦਾ ਕੋਈ 3 ਸਾਲ ਦਾ ਬੋਲਣ ਲੱਗਦਾ ਕੋਈ 3.5 ਸਾਲ ਦਾ ਵੀ ਚੰਗੀ ਤਰ੍ਹਾਂ ਬੋਲਣ ਲੱਗਦਾ ਤੇ ਜਦੋਂ ਬੋਲਣ ਲੱਗਦਾ ਜੇ ਘੱਟੋ ਘੱਟ 2 ਸਾਲ ਵੀ ਮੰਨ ਲਈਏ ਤਾਂ ਜੇ ਸਾਡੇ ਘਰੇ ਵੀ ਕੋਈ ਰਿਸ਼ਤੇਦਾਰ ਕੋਈ ਭੂਆ ਚਾਚਾ ਆ ਜਾਵੇ ਤਾਂ ਉਹ ਵੀ ਸਾਡੇ ਜਵਾਕ ਦੀ ਭਾਸ਼ਾ ਨੂੰ ਚੰਗੀ ਤਰ੍ਹਾਂ ਸਮਝ ਨਹੀਂ ਸਕਦਾ ਉਹ ਸਾਨੂੰ ਸਗੋਂ ਪੁੱਛਦਾ ਵੀ ਇਹ ਕੀ ਕਹਿਣਾ ਚਾਹ ਰਿਹਾ ਕੀ ਕਹਿਣਾ ਚਾਹ ਰਹੇ ਇਹੀ ਜੇ ਆਪਾਂ ਉਹਨੂੰ ਦੂਜੇ ਸਕੂਲ ਦੇ ਵਿੱਚ ਕਿਸੇ ਸਕੂਲ ਦੇ ਵਿੱਚ ਪਰਾਏ ਹੱਥਾਂ ਦੇ ਵਿੱਚ ਜਦੋਂ ਛੱਡਦੇ ਹਾਂ ਇਸ ਉਮਰੇ ਵਿੱਚ ਤਾਂ ਉਹ 2-2, 3-3 ਘੰਟੇ ਉੱਥੇ ਜਵਾਕ ਕੀ ਕਹਿੰਦੇ ਹੋਣਗੇ ਉਹਨਾਂ ਦੇ ਜ਼ਿਹਨ ਦੇ ਵਿੱਚ ਉਹਨਾਂ ਦੇ ਮਾਨਸਿਕ ਤੌਰ ਤੇ ਉਹਨਾਂ ਦੇ ਕੀ ਅਸਰ ਪੈਂਦਾ ਹੋਏਗਾ ਜਦੋਂ ਉਹ ਆਪਣੀ ਗੱਲ ਨਹੀਂ ਸਮਝਾ ਸਕ ਰਹੇ ਹੋਣਗੇ ਜਾਂ ਜਿਹੜਾ ਦੂਜਾ ਸਾਹਮਣਾ ਬੰਦਾ ਹੈ ਉਹ ਨਹੀਂ ਸਮਝ ਸਕ ਰਿਹਾ ਹੋਊਗਾ ਸੋ ਇਹ ਆਪਾਂ ਸਮਝ ਸਕਦੇ ਹਾਂ ਤੁਸੀਂ ਦੱਸਿਓ ਕਿ ਆਲਮ ਕੀ ਹੈ ਜਦੋਂ ਇਸ ਜਿਹੜੀ ਗੱਲ ਮੈਂ ਤੁਹਾਨੂੰ ਹੁਣੇ ਕਰ ਰਿਹਾ ਸੀਗਾ ਤੁਹਾਡਾ ਕੋਈ ਪਰਸਨਲ ਐਕਸਪੀਰੀਅੰਸ ਹੋਵੇ ਇਦਾਂ ਦਾ ਦੱਸਿਓ ਫਿਰ ਆਪਾਂ ਅੱਗੇ ਗੱਲ ਤੋਰਦੇ ਦੇਖੋ ਜੀ ਬੱਚਾ ਜਦੋਂ ਸਕੂਲ ਦੇ ਵਿੱਚ ਜਾਂਦਾ ਹੈ ਜੇ ਮੈਂ ਇੱਕ ਸਕੂਲ ਦੇ ਵਿੱਚ ਗਿਆ ਤਾਂ ਛੋਟੇ ਬੱਚੇ 2-3 ਉੱਥੇ ਕੋਲੇ ਆਏ ਤੇ ਟੀਚਰ ਉਹਨੂੰ ਕਹਿ ਰਿਹਾ ਗੋ ਇਨ ਟੂ ਦ ਲਾਇਬ੍ਰੇਰੀ ਹੁਣ ਨਾ ਬੱਚੇ ਨੂੰ ਗੋ ਦਾ ਪਤਾ ਤੇ ਨਾ ਹੀ ਲਾਇਬ੍ਰੇਰੀ ਦਾ ਬੱਚਾ ਬੱਚੇ ਬਹੁਤ ਪਰੇਸ਼ਾਨ ਹੋ ਰਹੇ ਹੈ ਤੇ ਟੀਚਰ ਇਸ ਕਰਕੇ ਪਰੇਸ਼ਾਨ ਹੋ ਰਿਹਾ ਕਿ ਸਾਹਮਣੇ ਜਿਹੜਾ ਬੰਦਾ ਬੈਠਾ ਉਹ ਗੱਲ ਨੂੰ ਦੇਖ ਰਿਹਾ ਕਿ ਬੱਚਿਆਂ ਨੂੰ ਅੰਗਰੇਜ਼ੀ ਨਹੀਂ ਸਮਝ ਆ ਰਹੀ ਇਹ ਗੱਲ ਦਾ ਬੱਚੇ ਦੇ ਉੱਤੇ ਬਹੁਤ ਜ਼ਿਆਦਾ ਬੋਝ ਪੈਂਦਾ ਹੈ ਇਹ ਮਤਲਬ ਬੱਚਾ ਜਿਹੜਾ ਹੈਗਾ ਉਹਦੇ ਤੇ ਬੁਨਿਆਦੀ ਤੌਰ ਤੇ ਬਹੁਤ ਬੋਝ ਪੈਂਦਾ ਮੈਂ ਉਹਨੂੰ ਆਪਣੇ ਨਿੱਜੀ ਜੀਵਨ ਦੇ ਵਿੱਚ ਖੁਦ ਹੰਡਾਇਆ ਸਾਨੂੰ ਉੱਥੇ ਅੰਗਰੇਜ਼ੀ ਬੋਲਦੇ ਸੀ ਅੰਗਰੇਜ਼ੀ ਦੇ ਵਿੱਚ ਪੜ੍ਹਾਇਆ ਜਾਂਦਾ ਸੀ ਸਾਡੇ ਪੱਲੇ ਉਵੇਂ ਨਹੀਂ ਸੀ ਪੈਂਦਾ ਹਾਲਾਂਕਿ ਮੈਂ ਪੜ੍ਹਨ ਦੇ ਵਿੱਚ ਨਲਾਇਕ ਨਹੀਂ ਸੀ ਪਰ ਮੈਂ ਜਾਂਦਾ ਜਾਂਦਾ ਇਸ ਕਦਰ ਕਤਰਾਉਣ ਲੱਗ ਗਿਆ ਸੀ ਸਕੂਲੋਂ ਕਿ ਕਈ ਕਈ ਦਿਨ ਸਕੂਲੋਂ ਜਾਣ ਨੂੰ ਜੀ ਨਹੀਂ ਸੀ ਕਰਦਾ ਸੋ ਅਸੀਂ ਇਸ ਗੱਲ ਦੇ ਆਧਾਰ ਤੇ ਕਹਿ ਸਕਦੇ ਹਾਂ ਕਿ ਜਿਹੜੇ ਬੱਚੇ ਹੈ ਉਹ ਉੱਥੇ ਤਸ਼ੱਦਦ ਹੁੰਦਾ ਉਹਨਾਂ ਦੇ ਉੱਤੇ ਜਿਵੇਂ ਬਾਹਰਲੇ ਦੇਸ਼ ਦੇ ਵਿੱਚ ਇੱਕ ਹੋਰ ਤਜਰਬਾ ਤੁਸੀਂ ਦੇਖੋ ਕਿ ਬਾਹਰਲੇ ਦੇਸ਼ ਦੇ ਵਿੱਚ ਬੱਚੇ ਵਾਸਤੇ ਵਰਦੀ ਕੋਈ ਨਹੀਂ ਹੈਗੀ ਆਪਣੇ ਇੱਥੇ ਬਕਾਇਦਾ ਵਰਦੀ ਲਾਈ ਜਾਂਦੀ ਹੈ ਇਹਦਾ ਮਤਲਬ ਕੀ ਹੈ ਕਿ ਬੱਚੇ ਨੂੰ ਇੱਕ ਖਾਸ ਸਿਸਟਮ ਦੇ ਵਿੱਚ ਖਾਸ ਮੈਨਰ ਦੇ ਵਿੱਚ ਇੱਕ ਢਾਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦੋਂ ਉਹ ਢਾਲਣ ਦੇ ਬਿਲਕੁਲ ਵੀ ਯੋਗ ਨਹੀਂ ਹੁੰਦਾ ਤਾਂ ਉਹਨੂੰ ਉਹਦਾ ਇੱਕ ਮਸ਼ੀਨੀ ਕਰਨਾ ਜਿਹੜਾ ਉਹ ਨਰਸਰੀ ਦੇ ਵਿੱਚ ਹੀ ਸ਼ੁਰੂ ਹੋ ਜਾਂਦਾ ਹੈ ਜਿਹੜਾ ਕਿ ਬੱਚੇ ਦੇ ਜਿਹੜਾ ਬਿਲਕੁਲ ਉਹਦੇ ਕੁਦਰਤ ਦਾ ਜਿਹੜਾ ਨਿਯਮ ਹੈ ਉਹਦੇ ਬਿਲਕੁਲ ਉਲਟ ਹੈ ਜੇ ਉਹ ਜਗਤਾਰ ਸਿੰਘ ਜੀ ਜਵਾਕ ਡਿਸਿਪਲਿਨ 'ਚ ਰਹਿਣਾ ਸਿੱਖਦਾ ਲਾਈਨ 'ਚ ਉੱਠਣਾ ਬਹਿਣਾ ਸਿੱਖਦਾ ਚੁੱਪ ਕਰਨਾ ਤੇ ਹੱਸਣਾ ਖੇਡਣਾ ਸਿੱਖਦਾ ਜੇ ਉਹ ਵਰਦੀ ਪਾਉਣਾ ਸਿੱਖਦਾ ਤੇ ਜੇ ਉਹ ਇਹ ਸਿੱਖਦਾ ਹੈ ਕਿ ਸਾਹਮਣੇ ਵਾਲੇ ਆਉਂ ਬੰਦੇ ਨੂੰ ਕਿਵੇਂ ਬੁਲਾਉਣਾ ਹੈ ਉਹਨੂੰ ਕਿੱਦਾਂ ਆਦਰ ਮਾਨ ਦੇਣਾ ਹੈ ਜਾਂ ਇਹਦੇ 'ਚ ਹਰਜ਼ ਕੀ ਹੈਗਾ ਦੇਖੋ ਇੱਕ ਤਾਂ ਇਹ ਹੁੰਦਾ ਹੈ ਕਿ ਜਿਹੜਾ ਪਹਿਲਾਂ ਪਹਿਲੀ ਗੱਲ ਇਹ ਸੋਚੋ ਕਿ ਜਿਹੜਾ ਬੱਚੇ ਨੂੰ ਅਸੀਂ ਸਿਖਾ ਰਹੇ ਹਾਂ ਕਿ ਉਹਨੂੰ ਉਸ ਰੂਪ 'ਚ ਲੋੜ ਹੈਗੀ ਹੈ ਪਹਿਲੀ ਗੱਲ ਤਾਂ ਜਿਹੜੀ ਅਸੀਂ ਸਿਖਾ ਰਹੇ ਹਾਂ ਕਿ ਉਸ ਗੱਲ ਦੀ ਲੋੜ ਹੈਗੀ ਹੈ ਸਭ ਤੋਂ ਪਹਿਲਾ ਸਵਾਲ ਹੈ ਮੰਨ ਲਓ ਆਮ ਤੌਰ ਤੇ ਤੁਸੀਂ ਅੰਗਰੇਜ਼ੀ ਦੇ ਵਿੱਚ ਬੱਚੇ ਨੂੰ ਮਿਲਣਾ ਜੁਲਣਾ ਗੁੱਡ ਮਾਰਨਿੰਗ ਬੋਲੋ ਜੇ ਬੋਲੋ ਸਿਖਾ ਰਹੇ ਕਿ ਉਹਦੀ ਲੋੜ ਹੈ ਉਸ ਗੱਲ ਨੂੰ ਪਹਿਲੀ ਗੱਲ ਤਾਂ ਲੋੜ ਨਹੀਂ ਹੁੰਦੀ ਜਿਹੜੀਆਂ ਗੱਲਾਂ ਤੇ ਸਿਖਾਈਆਂ ਜਾਂਦੀਆਂ ਦੂਜੀ ਗੱਲ ਇਹ ਹੈ ਤੁਸੀਂ ਦੱਸੋ ਕਿ ਬੱਚਾ ਜਿੱਥੇ ਉਹ ਰਹਿ ਰਿਹਾ ਉਸ ਮਾਹੌਲ ਦੇ ਵਿੱਚ ਮਿਲਣਾ ਜੁਲਣਾ ਗੱਲ ਕਰਨੀ ਤੇ ਸ਼ਬਦਾਵਲੀ ਵਧੀਆ ਸਿੱਖੂਗਾ ਜਾਂ ਉੱਥੇ ਜਾ ਕੇ ਸਿੱਖੂਗਾ ਜਿੱਥੇ ਉਹ ਇੱਕ ਸਿਸਟਮ ਦੇ ਵਿੱਚ ਬੱਝਿਆ ਹੋਇਆ ਇੱਕ ਮਸ਼ੀਨ ਦੇ ਵਾਂਗ ਉਹਨੂੰ ਚੱਲਣ ਵਾਸਤੇ ਮਜਬੂਰ ਕੀਤਾ ਜਾਂਦਾ ਹੈ ਇਸ ਸੀਟ ਤੇ ਬਹਿਣਾ ਹੈ ਇੱਧਰ ਬਹਿਣਾ ਹੈ ਇੱਧਰ ਨਹੀਂ ਦੇਖਣਾ ਐਂ ਕਰੋ ਹੱਥ ਜੋੜੋ ਅੱਖਾਂ ਮੀਚੋ ਉੱਥੇ ਉਹ ਘੱਟ ਸਿੱਖਦਾ ਬਲਕਿ ਉਹਦੇ ਮਨ ਤੇ ਪ੍ਰੈਸ਼ਰ ਬਣ ਜਾਂਦਾ ਹੈ ਇਸ ਗੱਲ ਦਾ ਕਿ ਉਹ ਸਿੱਖ ਨਹੀਂ ਪਾਉਂਦਾ ਇਹ ਗੱਲ ਉਲਟ ਹੋ ਜਾਂਦੀ ਹੈ ਜੇ ਤੁਸੀਂ ਬਾਹਰਲੇ ਮੁਲਕਾਂ ਦਾ ਹਵਾਲਾ ਦਿੰਦੇ ਹੋ ਕਿ ਉੱਥੇ ਬੱਚੇ ਨੂੰ ਖੁੱਲ ਦਿੱਤੀ ਜਾਂਦੀ ਹੈ ਕਿੰਡਰਗਾਰਟਨ ਦੇ ਵਿੱਚ ਸਾਡੇ ਕਿਉਂ ਨਹੀਂ ਹੁੰਦਾ ਕੀ ਖਰਾਬੀ ਹੈ ਕੀ ਤੁਸੀਂ ਇਹਨੂੰ ਠੀਕ ਨਹੀਂ ਸਮਝਦੇ ਜੇ ਏਦਾਂ ਨਹੀਂ ਹੋ ਰਿਹਾ ਹੈਗਾ ਇਹਦਾ ਕਾਰਨ ਇਹ ਹੈ ਜੀ ਜਿਹੜੇ ਸਾਡੇ ਆਮ ਤੌਰ ਤੇ ਜਿਹੜੇ ਸਭ ਤੋਂ ਜ਼ਿੰਮੇਵਾਰ ਢਾਂਚਾ ਹੈਗਾ 2-3 ਗੱਲਾਂ ਦੇਖੋ ਸਿੱਖਿਆ ਜਦੋਂ ਬੱਚੇ ਦੀ ਆਉਂਦੀ ਹੈ ਉਦੋਂ ਕਿਹਾ ਜਾਂਦਾ ਹੈ ਕਿ ਬੱਚੇ ਤੇ ਕੇਂਦਰਿਤ ਰੱਖਣਾ ਸਿੱਖਿਆ ਨੂੰ ਚਾਈਲਡ ਸੈਂਟਰਡ ਐਜੂਕੇਸ਼ਨ ਇਹ ਟਰਮ ਹੈ ਜਿਹੜੀ ਵਰਤੀ ਜਾਂਦੀ ਹੈ ਪਰ ਹੁੰਦਾ ਇਹਦੇ ਉਲਟ ਹੈ
ਮਾਂ ਪਿਓ ਜਿਵੇਂ ਚਾਹੁੰਦਾ ਉਹ ਬੱਚੇ ਨੂੰ ਉਵੇਂ ਪੜ੍ਹਾਉਣਾ ਚਾਹੁੰਦਾ ਵੀ ਮੈਂ ਬੱਚੇ ਨੂੰ ਡਾਕਟਰ ਬਣਾਉਣਾ, ਮੈਂ ਬੱਚੇ ਨੂੰ ਆਹ ਕਰਾਉਣਾ, ਬਹੁਤ ਹੁਸ਼ਿਆਰ ਬਣਾਉਣਾ, ਵੱਡਾ ਅਫਸਰ ਬਣਾਉਣਾ। ਪਹਿਲੀ ਗੱਲ ਤਾਂ ਮਾਂ ਪਿਓ ਦੀ ਸਮਝ ਦੇ ਵਿੱਚ ਫਰਕ ਹੈ, ਬੱਚੇ ਨੂੰ ਉਹਦੀ ਰੁਚੀ ਮੁਤਾਬਕ ਬਣਾਉਣ ਦੀ ਬਜਾਏ ਆਪਦੀ ਸਮਝ ਮੁਤਾਬਕ ਬਣਾਉਂਦੇ ਆ। ਦੂਜੀ ਗੱਲ ਮੂਹਰੇ ਸਰਕਾਰ ਹੈ, ਹੁਣ ਸਰਕਾਰ ਦਾ ਦੇਖੋ, ਸਰਕਾਰ ਨੇ ਆਂਗਣਵਾੜੀ ਖੋਲ੍ਹੀ ਹੈ ਜਾਂ ਪ੍ਰੀ ਸਕੂਲ ਖੋਲ੍ਹੇ ਹੋਏ ਆ, ਉੱਥੇ ਜਿਹੜਾ ਖਾਸ ਕਰਕੇ ਜਿਹੜੀ ਆਂਗਣਵਾੜੀ ਹੈ ਉਹ ਸਿਰਫ ਇਸ ਗੱਲ ਤੱਕ ਸੀਮਿਤ ਹੈ ਕਿ ਜਿਹੜਾ ਬੱਚੇ ਦੀ ਆਮ ਤੌਰ ਤੇ ਗਰੀਬੀ ਰੇਖਾ ਤੋਂ ਹੇਠਾਂ ਬੱਚੇ ਹੈ ਉਹਨਾਂ ਦਾ ਪੌਸ਼ਟਿਕ ਆਹਾਰ ਪੂਰਾ ਹੋ ਜਾਏ ਤੇ ਉਹ ਆਪਣੀ ਲੋੜ ਪੂਰੀ ਕਰ ਲੈਣ। ਤੀਜੀ ਗੱਲ ਇਹਦੇ ਵਿੱਚ ਆ ਜਾਂਦੀ ਹੈ, ਜਿਹੜੇ ਸਿਖਿਆਰੇ ਹੈ ਸਭ ਤੋਂ ਵੱਡੇ ਰੂਪ ਦੇ ਵਿੱਚ ਤੇ ਜ਼ਿਆਦਾ ਜਿਹੜਾ ਸਿਖਿਆਰੇ ਹੈ ਉਹ ਹੈਗੇ ਹੈ ਨਿੱਜੀ ਸਕੂਲ। ਨਿੱਜੀ ਸਕੂਲਾਂ ਨੇ ਆਪਣੇ ਛੋਟੇ ਪਲੇਵੇ ਸਕੂਲ, ਕ੍ਰੱਚ ਜਾਂ ਕੋਈ ਏਦਾਂ ਦੇ ਨਾਂ ਦੇ ਕੇ ਉਹ ਖੋਲ੍ਹੇ ਹੋਏ ਆ ਅਲੱਗ ਅਲੱਗ ਨਾਂ ਦੇ ਕੇ, ਤਾਂ ਉੱਥੇ ਕੀ ਹੁੰਦਾ ਹੈ ਉਹਨਾਂ ਦਾ ਜਿਹੜਾ ਮੁੱਖ ਏਜੰਡਾ ਉਹ ਵਪਾਰ ਹੈ। ਬੱਚੇ ਨੂੰ ਸਿਖਾਉਣਾ ਮੁੱਖ ਏਜੰਡਾ ਨਹੀਂ ਹੈਗਾ, ਉਹਨਾਂ ਦਾ ਮੁੱਖ ਏਜੰਡਾ ਵਪਾਰ ਹੈ ਤੇ ਉਹ ਵਪਾਰ ਦੇ ਹਿਸਾਬ ਨਾਲ ਜਿਹੜਾ ਮਾਂ ਪਿਓ ਨੂੰ ਜ਼ਿਆਦਾ ਖਿੱਚਦਾ ਜਿਹਦੇ ਨਾਲ ਉਹਨਾਂ ਦੀ ਮਾਰਕੀਟ ਜ਼ਿਆਦਾ ਵਧੂਗੀ, ਉਹ ਇਸ ਗੱਲ ਕਰਕੇ ਬੱਚੇ ਨੂੰ ਸਿਖਾਉਂਦੇ ਆ। ਪਹਿਲੀ ਗੱਲ ਜਿਹੜੀਆਂ ਵੀ ਚੀਜ਼ਾਂ ਸਿਖਾਉਂਦੇ ਆ, ਦੂਜੀ ਗੱਲ ਉਹ ਸਿਖਾ ਕਿਉਂ ਰਹੇ ਆ, ਉਹ ਇਹ ਗੱਲ ਸਮਝਦੇ ਆ ਸਾਰੇ ਜਿਹੜੇ ਇਹ ਸਿੱਖਿਆ ਖੇਤਰ ਨਾਲ ਜੁੜੇ ਹੋਏ ਆ ਕਿ ਬੱਚਾ 5 ਸਾਲ ਤੋਂ ਪਹਿਲਾਂ ਚੰਗੀ ਤਰ੍ਹਾਂ ਨਹੀਂ ਸਿੱਖ ਸਕਦਾ, ਪਰ ਉਹ 2.5 ਸਾਲ ਦੇ ਬੱਚੇ ਨੂੰ ਕਿਉਂ ਲਾ ਕੇ ਆਉਂਦੇ ਆ, ਉਹਨਾਂ ਵਾਸਤੇ ਬੱਚਾ ਇੱਕ ਬੱਚਾ ਨਹੀਂ ਹੈਗਾ, ਬੱਚਾ ਇੱਕ ਪ੍ਰੋਡਕਟ ਹੈ ਤੇ ਉਹ ਜਿਹੜਾ ਪ੍ਰੋਡਕਟ ਹੈ ਉਹਨੂੰ ਉਹਨਾਂ ਨੇ ਪਹਿਲਾਂ ਹੀ ਲਿਆਏ ਤਾਂ ਕਿ ਉਹਨੂੰ ਕੋਈ ਹੋਰ ਕੰਪਨੀ ਵਾਲਾ ਜਾਂ ਹੋਰ ਸਕੂਲ ਵਾਲਾ ਕਹੋ ਲੈ ਨਾ ਜਾਵੇ, ਤੇ ਉਹ ਆਪਣੇ ਸਕੂਲ ਦੇ ਵਿੱਚ ਲੈ ਆਉਂਦੇ ਆ। ਉਸ ਬੱਚੇ ਨੇ ਉੱਥੇ 15 ਸਾਲ ਪੜ੍ਹਨਾ ਹੈ, ਯਾਨੀ ਕਿ ਉਸ ਪ੍ਰੋਡਕਟ ਨੇ ਉਹਨਾਂ ਨੂੰ 15 ਸਾਲ ਕਮਾਈ ਦੇਣੀ ਹੈ। ਸੋ ਇਸ ਗੱਲ ਨੂੰ, ਇਸ ਨਜ਼ਰੀਏ ਦੇ ਉੱਤੇ ਉਹਨਾਂ ਨੂੰ ਸਿਖਾਇਆ ਜਾਂਦਾ ਹੈ, ਇਸ ਗੱਲ ਤੇ ਬੰਨਿਆ ਜਾਂਦਾ ਹੈ। ਹੁਣ ਜਦੋਂ ਬੁਨਿਆਦੀ ਸਮਝ 'ਚ ਹੀ ਫਰਕ ਹੈ ਫਿਰ ਉਤਲਾ ਸਾਰਾ ਢਾਂਚਾ ਦਾ ਗੜਬੜ ਕਰੂਗੇ ਕਰੂਗਾ, ਇਸ ਕਰਕੇ ਉਹਦੇ 'ਚ ਫਰਕ ਹੈ ਇਸ ਗੱਲ 'ਚ। ਜਗਤਾਰ ਸਿੰਘ ਜੀ ਇਹ ਵੀ ਦੱਸਿਓ ਕਿ ਜਦੋਂ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਹੈ, LKG UKG ਦੀ ਆਪਾਂ ਗੱਲ ਕੀਤੀ, ਇਹ ਤੋਂ ਪਹਿਲਾਂ ਪਲੇ ਸਕੂਲ ਆ ਗਏ ਹੁਣ ਜਿਹਦੇ ਵਿੱਚ 2 ਸਾਲ ਦਾ ਜਵਾਕ ਛੱਡ ਦਿੱਤਾ ਜਾਂਦਾ, ਇਹਦੇ ਵਿੱਚ ਵੀ ਜਿਹੜੀ ਪੜ੍ਹਾਈ ਹੁੰਦੀ ਹੈ ਕਿ ਉਹ ਪੜ੍ਹਾਈ ਠੀਕ ਹੈ ਜਾਂ ਉਹਦੇ ਸਟਰਕਚਰ ਦੇ ਵਿੱਚ ਚੇਂਜ ਹੋਣਾ ਚਾਹੀਦਾ ਹੈ ਜਾਂ ਸਾਨੂੰ ਬੱਚਿਆਂ ਨੂੰ 2 ਸਾਲ ਦੇ ਬੱਚੇ ਨੂੰ ਪਲੇ ਸਕੂਲ ਦੇ ਵਿੱਚ ਭੇਜਣਾ ਚਾਹੀਦਾ ਵੀ ਹੈ ਜਾਂ ਨਹੀਂ ਭੇਜਣਾ ਚਾਹੀਦਾ? ਜਿਹੜੀ ਦੇਖੋ ਜਿਹੜਾ ਮੇਰਾ, ਮੈਂ 1995-96 ਦੇ ਵਿੱਚ ਬੱਚਿਆਂ ਨਾਲ ਜੁੜਿਆ ਹੋਇਆ ਤੇ 2002-1 ਦੇ ਵਿੱਚ ਮੈਂ ਪ੍ਰੀ ਨਰਸਰੀ ਨਰਸਰੀ ਕਲਾਸਾਂ ਨੂੰ ਪੜ੍ਹਾਉਂਦਾ ਵੀ ਰਿਹਾ, ਤੋ ਉਹਨਾਂ ਦੇ ਆਧਾਰ ਤੇ ਮੈਂ ਇਹ ਗੱਲ ਕਹਿ ਸਕਦਾ ਕਿ ਤੁਹਾਡਾ ਬੱਚਾ ਸੋਡੀ ਸਿੱਧੀ ਨਿਗਰਾਨੀ ਦੇਖ ਰੇਖ ਦੇ ਵਿੱਚੋਂ 4 ਸਾਲ ਤੋਂ ਪਹਿਲਾਂ ਕਿਸੇ ਹਾਲ ਵੀ ਨਹੀਂ ਨਿਕਲਣਾ ਚਾਹੀਦਾ, ਕਿਸੇ ਹਾਲ ਵੀ 2-4 ਘੰਟੇ 6 ਘੰਟੇ ਵਾਸਤੇ ਵੀ ਨਹੀਂ। ਉਹਦਾ ਕਾਰਨ ਇਹ ਹੈ ਕਿ ਬੱਚਾ, ਤੁਸੀਂ 2.5 ਸਾਲ ਦਾ ਬੱਚਾ ਦੇਖੋ, ਜਦੋਂ ਉਹਨੇ ਪਿਸ਼ਾਬ ਕਰਨਾ ਹੈ ਜਾਂ ਉਹਨੇ ਉਹਨੂੰ ਭੁੱਖ ਲੱਗੀ ਹੈ ਤਾਂ ਉਹ ਕਿਸੇ ਵੀ ਬੇਗਾਨੇ ਬੰਦੇ ਨੂੰ ਦੱਸਣ ਤੋਂ ਬਹੁਤ ਜ਼ਿਆਦਾ ਹਿਚਕਚਾਉਂਦਾ ਹੈ, ਤਾਂ ਉੱਥੇ ਜਾ ਕੇ ਜਦੋਂ ਉਹਨੇ ਪਿਸ਼ਾਬ ਕਰਨਾ ਹੁੰਦਾ ਉਹਨੂੰ ਬਹੁਤ ਜ਼ਿਆਦਾ ਜ਼ੋਰ ਪਿਆ ਹੁੰਦਾ ਹੈ, ਕਈ ਵਾਰੀ ਬੱਚਾ ਘੰਟਾ ਘੰਟਾ ਇਸੇ ਗੱਲ 'ਚ ਪਰੇਸ਼ਾਨ ਹੋਈ ਜਾਂਦਾ ਰਹਿੰਦਾ ਹੈ। ਸੋ ਇਹ ਬੱਚਾ ਅਣਭੋਲ ਹੈ ਉਹਦੇ ਤੇ, ਮਤਲਬ ਉਹਦਾ ਉਹਨੂੰ ਪਤਾ ਨਹੀਂ ਕਿ ਮੈਂ ਆਪਣੀ ਗੱਲ ਕਿਵੇਂ ਕਰਨੀ ਹੈ, ਆਪਣੇ ਘਰੇ ਰਿਸ਼ਤੇਦਾਰ ਆ ਜੇ ਸੰਗਦਾ ਉਹਦੇ ਕੋਲ ਵੀ ਗੱਲ ਨਹੀਂ ਕਰਦਾ, ਤੇ ਅਸੀਂ ਉਹਨੂੰ ਉੱਥੇ ਭੇਜ ਦਿੰਦੇ ਹਾਂ ਜਿੱਥੇ ਉਹਦੀ ਭਾਸ਼ਾ ਵੀ ਨਹੀਂ, ਉਹਦਾ ਮਾਹੌਲ ਵੀ ਨਹੀਂ, ਕੁਛ ਵੀ ਨਹੀਂ ਹੈਗਾ, ਤਾਂ ਬਿਲਕੁਲ ਇਹ ਬਿਲਕੁਲ ਜ਼ੁਲਮ ਹੈ। ਜੇ ਸਾਡੇ ਕੋਈ ਬੱਚਾ ਹੋਇਆ ਹੈ ਤਾਂ ਘੱਟ ਤੋਂ ਘੱਟ ਸਾਡੇ ਇੱਥੇ ਜਿਹੜਾ ਮਾਹੌਲ ਹੈ, ਇੱਥੇ ਮਾਂ ਪਿਓ ਦਾਦਾ ਦਾਦੀ ਆਮ ਹੀ ਬੱਚਿਆਂ ਦੇ ਕੋਲੇ ਹੁੰਦੇ ਨੇ, ਤੇ ਸਾਨੂੰ ਉਹਨਾਂ ਦੀ ਨਿਗਰਾਨੀ 'ਚ ਬੱਚਾ ਜਿਹੜਾ ਉਹ ਰੱਖਣਾ ਚਾਹੀਦਾ। ਦੂਜੀ ਗੱਲ ਇਹ ਹੈ, ਜਿੰਨਾ ਮਰਜ਼ੀ ਪਲੇਵੇ ਸਕੂਲ ਕਹੀ ਜਾਵੇ, ਕੋਈ ਕੁਛ ਕਹੀ ਜਾਵੇ, ਤੁਸੀਂ ਜਾ ਕੇ ਦੇਖ ਲਓ ਹਿਰਗੇੜੇ ਸਕੂਲ ਦੇ ਵਿੱਚ ਕਿਤਾਬਾਂ ਪਈਆਂ ਹੋਣਗੀਆਂ। ਜਿਹੜਾ ਬਾਹਰਲੇ ਦੇਸ਼ ਆ ਉੱਥੇ ਸਕੂਲ 'ਚ ਬੱਚਾ 6 ਸਾਲ ਦਾ ਜਾ ਕੇ ਕਿਤਾਬਾਂ ਨਾਲ ਜੁੜਦਾ ਹੈ, ਤੇ ਸਾਡਾ ਬੱਚਾ 3 ਸਾਲ ਦਾ ਕਿਤਾਬਾਂ ਦੇ ਨਾਲ ਜੋੜ ਦਿੱਤਾ ਜਾਂਦਾ ਹੈ। ਉਹਨੂੰ ਪਲੇਵੇ ਸਕੂਲ ਨਾਂ ਦਿੱਤਾ ਹੋਵੇ, ਕਿੰਡਰਗਾਰਡਨ ਕਿਹਾ ਹੋਵੇ ਜਾਂ ਕੋਈ ਹੋਰ ਨਾਂ ਦਿੱਤਾ ਹੋਵੇ, ਜੋ ਮਰਜ਼ੀ ਨਾਂ ਦੇਈ ਜਾਣ, ਬੱਚੇ ਨੂੰ ਕਰਾਉਂਦੇ ਉਹੀ ਕੁਛ ਹੈ। ਪਹਿਲਾਂ ਉਹਨੂੰ ਲੈਣਾ ਖਿੱਚਣੀ ਸਿਖਾਉਂਦੇ ਆ, ਫਿਰ ਉਹਨੂੰ ABC ਸਿਖਾਉਂਦੇ ਆ, ਫਿਰ ਉਹਨੂੰ ਕਾਇਦਾ ਪੜ੍ਹਨਾ ਸਿਖਾਇਆ ਜਾਂਦਾ ਹੈ, ਤੇ ਆਮ ਤੌਰ ਤੇ ਹੁੰਦਾ ਵੀ ਉਲਟਾ ਹੈ ਕਿ ਬੱਚੇ ਨੇ ਪਹਿਲਾਂ ਸੁਣਨਾ ਸਿੱਖਣਾ, ਫਿਰ ਬੋਲਣਾ ਸਿੱਖਣਾ, ਫਿਰ ਪੜ੍ਹਨਾ ਸਿੱਖਣਾ, ਫਿਰ ਲਿਖਣਾ ਸਿੱਖਣਾ, ਪਰ ਸਾਡੇ ਉਲਟ ਚੱਲਦਾ ਹੈ, ਪਹਿਲੇ ਦਿਨ ਹੀ ਲਿਖਣਾ ਤੇ ਪੜ੍ਹਨਾ ਸਿਖਾਉਣ ਲੱਗ ਜਾਂਦੇ। ਇਹ ਬਹੁਤ ਬੁਨਿਆਦੀ ਨੁਕਸ ਨੇ। ਤੇ ਇੱਕ ਮੈਂ ਹੋਰ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਗੁਰਪ੍ਰਤਾਪ ਜੀ, ਜਿੰਨੇ ਵੀ ਸਕੂਲ ਖੁੱਲੇ ਹੋਏ ਆ, ਖਾਸ ਕਰਕੇ ਜਿਹਨਾਂ ਨੂੰ ਪਲੇਵੇ ਸਕੂਲ ਦਾ ਨਾਂ ਦਿੱਤਾ ਜਾਂਦਾ ਹੈ, ਉੱਥੇ ਜ਼ਿਆਦਾਤਰ ਜਿਹੜੇ ਅਧਿਆਪਕ ਹੈ ਉਹਨਾਂ ਦੀ ਸਿਖਲਾਈ ਇਸ ਵਿਸ਼ੇ ਦੇ ਉੱਤੇ ਕੋਈ ਨਹੀਂ ਹੁੰਦੀ। ਪਹਿਲੀ ਗੱਲ ਤਾਂ ਇਹ ਕਿ ਬੱਚਾ ਜਾਣਾ ਹੀ ਗਲਤ ਹੈ, ਉਹਦਾ ਆਪਣੇ ਮਾਂ ਪਿਓ ਨਾਲ ਇੱਕ ਲਗਾ ਹੈ, ਉਹਨੂੰ ਉੱਥੇ ਉਹਦਾ ਪਿਆਰ ਤੇ ਮੁਹੱਬਤ ਮਿਲਣੀ ਚਾਹੀਦੀ ਹੈ, ਉੱਥੇ ਉਹਨੇ ਸ਼ਬਦਾਵਲੀ ਸਿੱਖਣੀ ਹੁੰਦੀ ਹੈ। ਦੂਜੀ ਗੱਲ ਇਹ ਹੈ ਉੱਥੇ ਉਹ ਸਿਖਲਾਈ ਕੋਈ ਨਹੀਂ ਹੈਗੀ ਉਹਨਾਂ ਦੀ। ਭਾਰਤ ਦੇ ਵਿੱਚ ਬੜਾ ਵੱਡਾ ਸਵਾਲ ਹੈ, ਤੁਸੀਂ ਮੈਂ ਇਹਨੂੰ ਥੋੜਾ ਹੋਰ ਨਖੇੜ ਕੇ ਤੁਹਾਨੂੰ ਪੁੱਛਣਾ ਚਾਹੁੰਦਾ, 2 ਗੱਲਾਂ ਹੋਰ ਇਹਦੇ ਵਿੱਚ ਸ਼ਾਮਿਲ ਹੋ ਜਾਣਗੀਆਂ। ਸਰਕਾਰ ਜਦੋਂ ਪ੍ਰਾਇਮਰੀ ਸਕੂਲ ਦੇ ਵਿੱਚ ਟੀਚਰ ਰੱਖਦੀ ਹੈ, ਅਧਿਆਪਕ ਰੱਖਦੀ ਹੈ ਜਾਂ ਸੈਕੰਡਰੀ 'ਚ ਰੱਖਦੀ ਹੈ, ਸੀਨੀਅਰ ਸੈਕੰਡਰੀ 'ਚ ਰੱਖਦੀ ਹੈ, ਉਹਨੇ ਹਰੇਕ ਅਧਿਆਪਕ ਦਾ ਇੱਕ ਮਾਪਦੰਡ ਰੱਖਿਆ ਹੋਇਆ, ਇੱਕ ਟੈਸਟ ਰੱਖਿਆ ਹੋਇਆ, ਉਹਦੀ ਇੱਕ ਐਜੂਕੇਸ਼ਨ ਰੱਖੀ ਹੋਈ ਹੈ। ਕੀ ਸਰਕਾਰ ਵੱਲੋਂ ਜਿਹੜੇ ਪ੍ਰੀ ਸਕੂਲ ਨੇ, ਪਲੇ ਸਕੂਲ ਨੇ, ਵੱਡੀ ਤਾਦਾਦ ਦੇ ਵਿੱਚ ਖੁੱਲ੍ਹੇ ਹੋਏ ਨੇ, ਇਹਨਾਂ ਦੇ ਲਈ ਕੋਈ ਨਿਯਮ ਬਣਿਆ ਹੋਇਆ? ਕੀ ਜਿਹੜੇ ਇਹਨਾਂ ਦੇ ਅਧਿਆਪਕ ਪੜ੍ਹਾਏ ਜਾਂਦੇ ਨੇ, ਕੀ ਉਹਨਾਂ ਦੀ ਕੋਈ ਕੁਆਲੀਫਿਕੇਸ਼ਨ ਨਿਯਤ ਕੀਤੀ ਗਈ ਹੈ? ਜੇ ਨਹੀਂ ਕੀਤੀ ਗਈ ਤਾਂ ਕੀ ਉਹਨਾਂ ਦੀ ਕੋਈ ਟ੍ਰੇਨਿੰਗ
ਦੇਖੋ ਪਹਿਲੀ ਗੱਲ ਤੇ ਇਹ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਗੁਰੂ ਪ੍ਰਤਾਪ ਜੀ ਇੰਦਰਾ ਗਾਂਧੀ ਓਪਨ ਯੂਨੀਵਰਸਿਟੀ ਬਣੀ ਹੋਈ ਹੈ ਦਿੱਲੀ ਦੇ ਵਿੱਚ, ਉਹਦਾ ਮੁੱਖ ਦਫ਼ਤਰ ਹੈ। ਉਹ ਇਕੱਲੀ ਹੈ ਜਿਹੜੀ ਪ੍ਰੀ ਸਕੂਲ ਦੀ ਜਿਹੜੀ ਡਿਗਰੀ ਦਿੰਦੀ ਹੈ, ਬਾਕੀ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਕੋਈ ਵੀ ਜੁੜੀ ਪੜ੍ਹਾਈ ਨਹੀਂ ਕਰਾਈ ਜਾਂਦੀ। ਤੇ ਉਹ ਜਿਹੜੀ ਕਰਾਉਂਦੀ ਹੈ ਉਹ ਡਿਸਟੈਂਸ ਐਜੂਕੇਸ਼ਨ ਨੂੰ ਬੋਲਦੇ ਆ, ਪੱਤਰ ਵਿਹਾਰ ਰਾਹੀਂ ਸਿੱਖਿਆ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਕਰਵਾਈ ਜਾਂਦੀ ਹੈ। ਤੇ ਉਹਦੇ ਵਿੱਚ ਬਿਲਕੁਲ ਰਸਮੀ ਹੁੰਦੀ ਹੈ, ਬੱਚੇ ਇੱਥੋਂ ਲਿਖ ਲਿਖ ਕੇ ਦੇਖ ਦੇਖ ਕੇ ਨੋਟਸ ਬਣਾ ਕੇ ਭੇਜ ਦਿੰਦੇ ਆ। ਇਹਦਾ ਮਤਲਬ ਵੀ ਜਿਹੜੀ ਸਿਖਲਾਈ ਮਾੜੀ ਮੋਟੀ ਹੋ ਰਹੀ ਹੈ, ਬਹੁਤ ਹੀ ਮਤਲਬ 1% ਤੁਸੀਂ ਮੰਨ ਕੇ ਚੱਲੋ ਅਧਿਆਪਕ ਉਹਦੀ ਸਿਖਲਾਈ ਲੈਂਦੇ ਆ, ਤਾਂ ਉਹਦੀ ਕੋਈ ਮਤਲਬ ਹੈ ਨਹੀਂ ਕੋਈ ਗੱਲਬਾਤ। ਜਿਹੜੇ ਜਿਹੜੇ ਬੱਚੇ ਜਿਹੜੇ ETT ਕਰਦੇ ਆ, ਉਹਨਾਂ ਦੀ ਪੜ੍ਹਾਈ ਜਿਹੜੀ ਉਹਨਾਂ ਦੀ ਸਿਖਲਾਈ ਹੈ ਉਹ ਇਸ ਗੱਲ ਤੋਂ ਸ਼ੁਰੂ ਹੁੰਦੀ ਹੈ ਕਿ ਪਹਿਲੀ ਜਮਾਤ ਦੇ ਬੱਚੇ ਨੂੰ ਕਿਵੇਂ ਪੜ੍ਹਾਉਣਾ ਹੈ, ਤੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਉਹ ਪਹਿਲੀ ਜਮਾਤ ਤੋਂ ਪਹਿਲਾਂ ਵਾਲੇ ਬੱਚਿਆਂ ਨੂੰ ਕਰ ਰਹੇ ਹਾਂ, ਤੇ ਇਹਦੀ ਕੋਈ ਸਿਖਲਾਈ ਹੈ ਜਿਹੜੀ ਉਹ ਨਹੀਂ ਹੁੰਦੀ। ਹਾਂ ਇੱਕ ਗੱਲ ਹੈਗੀ ਹੈ ਕਿ ਜਦੋਂ 2017 ਦੇ ਵਿੱਚ, ਉਦੋਂ ਪਹਿਲਾਂ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਕੋਈ ਪ੍ਰੀ ਸਕੂਲ ਜਾਂ ਪ੍ਰੀ ਨਰਸਰੀ ਜਾਂ ਇਦਾਂ ਦੀ ਕੋਈ ਜਮਾਤ ਨਹੀਂ ਸੀ ਹੁੰਦੀ, ਕੱਚੀ ਪਹਿਲੀ ਪੱਕੀ ਪਹਿਲੀ ਸਿੱਧਾ ਕੰਮ ਚੱਲ ਪੈਂਦਾ ਸੀਗਾ। ਕੱਚੀ ਪਹਿਲੀ 'ਚ ਬੱਚਾ ਮਾੜਾ ਮੋਟਾ ਬੈਠਣਾ ਸਿੱਖਦਾ, ਪੱਕੀ ਪਹਿਲੀ 'ਚ ਉਹਨੂੰ ਪੜ੍ਹਾਉਣ ਲੱਗ ਜਾਂਦਾ ਕਿਉਂਕਿ ਉਦੋਂ ਉਹ 6 ਸਾਲ ਦਾ ਹੋ ਚੁੱਕਿਆ ਹੁੰਦਾ ਸੀਗਾ। ਤੇ ਜਿਹੜਾ ਬੱਚਾ ਉਦੋਂ ਛੋਟਾ ਹੁੰਦਾ ਸੀ ਉਹਦੇ ਵਾਸਤੇ 2017 'ਚ ਇਹਨਾਂ ਨੇ ਪ੍ਰਬੰਧ ਕਰਿਆ, ਤਾਂ ਉਦੋਂ ਜਿਹੜੇ ਰੱਖੇ ਗਏ EGS ਵਲੰਟੀਅਰ ਰੱਖੇ ਗਏ, ਜਿਹੜੇ ਆਮ ਤੌਰ ਤੇ ਪਹਿਲਾਂ +2 12ਵੀਂ ਪਾਸ ਸੀ ਜਾਂ BA ਕੀਤੀ ਹੋਈ ਸੀ, ਬਾਅਦ 'ਚ ਉਹਨਾਂ ਨੇ BEd ਜਾਂ ETT ਕੀਤੀ ਹੈ, ਫਿਰ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ETT ਕਰੋ, ਤਾਂ ਉਹ ਜਿਹੜੇ ਉਹਨਾਂ ਨੇ ਨਰਸਿੰਗ ਟੀਚਰ ਟ੍ਰੇਨਿੰਗ ਦਾ ਕੋਰਸ ਡਿਪਲੋਮਾ ਜਿਹੜਾ ਇਹਨਾਂ ਨੇ ਕੀਤਾ, ਤਾਂ ਬਿਲਕੁਲ ਇੱਕ ਫਾਰਮੈਲਿਟੀ ਦੇ ਰੂਪ 'ਚ ਕੀਤਾ ਗਿਆ। ਪਰ ਫਿਰ ਵੀ ਸਰਕਾਰੀ ਸਕੂਲਾਂ ਦੇ ਵਿੱਚ ਬਾਅਦ 'ਚ ਕੈਂਪ ਲਾ ਕੇ ਜਿਹਨੂੰ ਇਨ ਸਰਵਿਸ ਦੇ ਵਿੱਚ ਆਪਾਂ ਕਹਿੰਦੇ ਹਾਂ ਵੀ ਕੋਈ ਐਜੂਕੇਸ਼ਨ ਦੇਣੀ, ਸਿਖਲਾਈ ਟ੍ਰੇਨਿੰਗ ਇਨ ਸਰਵਿਸ ਟ੍ਰੇਨਿੰਗ ਜਿਹੜੀ ਕੀਤੀ ਗਈ ਉਹ ਕਰਵਾਈ ਗਈ ਹੈ ਥੋੜੀ ਮੋਟੀ। ਤੇ ਪਰ ਜਿਹੜੇ ਨਿੱਜੀ ਅਦਾਰੇ ਹੈ ਉਹਨਾਂ 'ਚ ਤਾਂ ਕੋਈ ਸਿਖਲਾਈ ਆਮ ਤੌਰ ਤੇ ਅਧਿਆਪਕਾਂ ਦੀ ਹੁੰਦੀ ਨਹੀਂ, ਜਾਂ ਤਾਂ BEd ETT ਰੱਖ ਲੈਂਦੇ ਨੇ, ਜਾਂ ਉਹ ਸਧਾਰਨ ਹੀ BA ਪੜ੍ਹਿਆ ਮਤਲਬ ਉਹਦੀ ਅੰਗਰੇਜ਼ੀ ਵਗੈਰਾ ਚੈੱਕ ਕਰਦੇ ਨੇ, ਪਰਸਨੈਲਿਟੀ ਚੈੱਕ ਕਰਦੇ ਨੇ ਤੇ ਉਹਨੂੰ ਰੱਖ ਲੈਂਦੇ ਨੇ। ਉਹਨਾਂ ਕੋਲ ਕੋਈ ਇਹੋ ਜਿਹਾ ਢਾਂਚਾ ਨਹੀਂ ਜਿਹਦੇ ਆਧਾਰ ਤੇ ਉਹ ਦੇਖ ਸਕਣ ਕਿ ਅਧਿਆਪਕ ਨੇ ਕੀ ਕੀਤਾ ਹੋਇਆ। ਤੇ ਦੂਜੀ ਗੱਲ ਇਹ ਹੈ ਕਿ ਜਿਹੜੇ ਸਾਡੇ ਕਿਵੇਂ, ਜਿਹੜੀ ਤੁਸੀਂ ਪੁੱਛਿਆ ਵੀ ਸਰਕਾਰ ਨੇ ਕੋਈ ਨਿਯਮ ਬਣਾਇਆ, ਜਿੰਨੇ ਵੀ ਕਮਿਸ਼ਨ ਨੇ ਸਾਰਿਆਂ ਨੇ ਸਿਫਾਰਿਸ਼ ਕੀਤੀ ਹੈ, ਬੇਸ਼ੱਕ ਉਹ ਹੁਣ ਨਵੀਂ ਪਾਲਿਸੀ ਜਿਹੜੀ ਹੁਣ ਵਾਲੀ ਸਰਕਾਰ ਲੈ ਕੇ ਆਈ ਉਹਦੇ ਵਿੱਚ ਵੀ ਇਹ ਸਿਫਾਰਿਸ਼ ਹੈਗੀ ਹੈ ਕਿ ਛੋਟਾ ਬੱਚਾ ਨਹੀਂ ਸਕੂਲ ਪੜ੍ਹੇਗਾ, ਪਰ ਉੱਥੇ ਸਭ ਕੁਝ ਉਲਟ ਹੋ ਰਿਹਾ। ਛੋਟਾ ਬੱਚਾ ਸਕੂਲ ਜਾ ਰਿਹਾ ਤੇ ਉੱਥੇ ਉਹਨੂੰ ਪੜ੍ਹਾਇਆ ਜਾ ਰਿਹਾ, ਤੇ ਉਹਦੇ ਵਾਸਤੇ ਮਤਲਬ ਜਿਹੜਾ ਨਿਯਮ ਹੈ ਜਾਂ ਪੱਕਾ ਕਾਨੂੰਨ ਹੈ ਕੋਈ ਨਹੀਂ ਬਣਿਆ ਹੋਇਆ। ਇਹ ਕਾਨੂੰਨ ਤਾਂ ਬਣਿਆ ਹੋਇਆ ਹੈ ਕਿ 8ਵੀਂ ਤੱਕ ਬੱਚਾ ਹਰ ਹਾਲ ਸਕੂਲ ਜਾਏਗਾ, ਪਰ ਇਹ ਕਾਨੂੰਨ ਕੋਈ ਨਹੀਂ ਬਣਾਇਆ ਕਿ ਇਦੋਂ ਪਹਿਲਾਂ ਇਸ ਉਮਰ ਤੋਂ ਪਹਿਲਾਂ ਬੱਚਾ ਬਿਲਕੁਲ ਵੀ ਨਹੀਂ ਪੜ੍ਹਾਈ ਕਰੂਗਾ ਜਾਂ ਉਹਦੇ ਤੇ ਪੜ੍ਹਾਈ ਦਾ ਬੋਝ ਹੈ ਜਿਹੜਾ ਉਹ ਨਹੀਂ ਪਾਇਆ ਜਾਊਗਾ, ਇਹਦੇ ਬਾਰੇ ਕੋਈ ਕਾਨੂੰਨ ਨਹੀਂ ਬਣਿਆ ਹੋਇਆ। ਤੇ ਦੂਜੀ ਗੱਲ ਇਹ ਵੀ ਹੈ ਨਾ, ਇਹ ਗੱਲ ਤਾਂ ਇੱਕ ਮਾਂ ਸਮਝ ਸਕਦੀ ਹੈ, ਜਿਸ ਨੂੰ ਸਾਹਮਣੇ ਬਿਠਾ ਕੇ ਪੁੱਛੋ ਵੀ ਕੀ ਤੁਹਾਡਾ ਬੱਚਾ ਇਹਦੀਆਂ ਉਂਗਲੀਆਂ ਫੜ ਕੇ 2.5 ਸਾਲ ਦੇ ਦੇਖੋ ਕਿ ਇਹ ਇਸ ਗੱਲ ਦੇ ਲਾਇਕ ਹੈਗਾ, ਇਸ ਗੱਲ ਦੇ ਯੋਗ ਹੈਗਾ ਕਿ ਇੱਕ ਇੱਕ ਪੈਨਸਲ ਨੂੰ ਫੜ ਕੇ ਇੱਕ ਖਾਸ ਦਿਸ਼ਾ ਦੇ ਸਕੇ ਤੇ ਤੁਹਾਡੇ ਤੋਂ ਦੂਰ 2-4 ਘੰਟੇ 5 ਘੰਟੇ 7 ਘੰਟੇ ਉਸ ਮਾਹੌਲ ਦੇ ਵਿੱਚ ਇਹ ਰਹਿ ਸਕੇ। ਬਿਲਕੁਲ ਜੀ, ਸਾਡਾ ਵੀ ਮਕਸਦ ਇਹੀ ਸੀ ਕਿ ਲੋਕਾਂ ਦੇ ਵਿੱਚ ਇਹ ਗੱਲ ਤੋਰ ਦਿੱਤੀ ਜਾਵੇ, ਇਹ ਸਵਾਲ ਖੜਾ ਕੀਤਾ ਜਾਵੇ ਤਾਂ ਜੋ ਇਸ ਗੱਲ ਨੂੰ ਆਪਣੇ ਮੁੜ ਕੇ ਸੋਚਣ ਲਈ ਵਿਚਾਰਵਾਨ ਹੋਣ, ਮਜਬੂਰ ਹੋਣ। ਬਾਕੀ ਲੋਕਾਂ ਦੇ ਉੱਤੇ ਹੀ ਛੱਡਣਾ ਚਾਹੀਦਾ, ਜਿਹੜੇ ਦਰਸ਼ਕ ਸਾਨੂੰ ਸੁਣ ਰਹੇ ਨੇ, ਦੇਖ ਰਹੇ ਨੇ, ਉਹਨਾਂ 'ਤੇ ਹੀ ਛੱਡਣਾ ਚਾਹੀਦਾ ਕਿ ਸਾਡੀ ਇਸ ਗੱਲਬਾਤ ਨੂੰ ਉਹ ਕਿੱਦਾਂ ਤਰਜੀਹ ਦਿੰਦੇ ਨੇ ਅਤੇ ਕਿੱਦਾਂ ਲੈਂਦੇ ਨੇ। ਬਹੁਤ ਬਹੁਤ ਧੰਨਵਾਦ ਜਗਤਾਰ ਸਿੰਘ ਜੀ ਤੁਹਾਡਾ, ਧੰਨਵਾਦ ਜੀ।